ਮੈਨੂੰ ਜਿਹੜਾ ਵਿਸ਼ਾ ਦਿੱਤਾ ਗਿਆ ਹੈ ਸਿੱਖ ਸਾਹਿਬਾਨ ਦੇ ਵੱਲੋਂ, ਪਰਮਪਾਲ ਸਿੰਘ ਹੋਣਾ ਦੇ ਵੱਲੋਂ, ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਦੇ ਨਾਲ ਸਾਰਾ ਸੰਬੰਧ ਹੈ। ਵਿਸ਼ੇ ਦੀ ਵਿਸ਼ਾਲਤਾ ਬਹੁਤ ਹੈ। ਜਿਸ ਅਸਥਾਨ 'ਤੇ ਬੈਠੇ ਹਾਂ ਉਹ ਉਸ ਵਿਸ਼ੇ ਦਾ, ਜਿਹਨੂੰ ਅਸੀਂ ਐਪਿਕ ਸੈਂਟਰ ਕਹਿ ਦਿੰਦੇ ਹਾਂ, ਇੱਕ ਧੁਰਾ ਹੈ, ਇੱਕ ਕੇਂਦਰ ਹੈ। ਤੀਸਰੀ ਸਭ ਤੋਂ ਵੱਡੀ ਅਹਿਮ ਗੱਲ ਹੈ ਕਿ ਵਕਤ ਬਹੁਤ ਥੋੜ੍ਹਾ ਹੈ ਅਤੇ ਉਨੇ ਥੋੜ੍ਹੇ ਵਕਤ ਦੇ ਵਿੱਚ ਹੀ ਤੁਹਾਡੇ ਨਾਲ ਕੁਛ ਗੱਲਾਂ ਸਾਂਝੀਆਂ ਕਰਨੀਆਂ। ਗੱਲ ਮੈਂ ਉੱਥੋਂ ਸਾਂਝੀ ਕਰਨ ਲੱਗਾ ਜਿੱਥੋਂ ਮੇਰੇ ਤੋਂ ਪਹਿਲੇ ਬੁਲਾਰੇ ਸਾਹਿਬਾਨ ਨੇ ਗੱਲ ਕੀਤੀ ਕਿ ਕੈਪਟਨ ਮਰੇ ਦੇ ਨਾਲ ਜਦੋਂ ਰਤਨ ਸਿੰਘ ਪੰਗੂ, ਜਿਹੜਾ ਮਹਿਤਾਬ ਸਿੰਘ ਮੀਰਾਂਕੋਟ ਦੇ ਖਾਨਦਾਨ ਦੇ ਵਿੱਚੋਂ, ਉਹਦੀ ਗੱਲ ਚੱਲਦੀ ਹੈ ਅਤੇ ਕੈਪਟਨ ਮਰੇ ਉਸਨੂੰ ਇੱਕ ਗੱਲ ਆਖਦਾ, ਕਹਿੰਦਾ ਤੁਸੀਂ ਪੰਜਾਬ ਦੇ ਉੱਪਰ ਕਲੇਮ, ਦਾਅਵਾ ਜਿਹੜਾ ਉਹ ਕਿਵੇਂ ਕਰ ਸਕਦੇ ਹੋ? ਕੋਈ ਇੰਡੀਜੀਨਸ, ਕੋਈ ਤੁਹਾਡਾ ਕਬਾਇਲੀ, ਕੋਈ ਟ੍ਰਾਈਬਲ, ਕੋਈ ਰਾਜ ਸੱਤਾ, ਕੋਈ ਰਾਜ ਪ੍ਰਬੰਧ ਜਾਂ ਪਰਿਵਾਰਕ ਰਾਜ ਦਾ ਪਿਛੋਕੜ, ਤੁਹਾਡੇ ਕੋਲ ਤਾਂ ਕੁਝ ਵੀ ਨਹੀਂ। ਤੁਸੀਂ ਪੰਜਾਬ ਦੇ ਰਾਜ 'ਤੇ ਦਾਅਵਾ ਕਿਵੇਂ? ਤਾਂ ਕੋਈ ਆਧਾਰ ਹੀ ਨਹੀਂ ਹੈਗਾ ਦਾਅਵਾ ਕਰਨ ਦਾ। ਸਰਦਾਰ ਰਤਨ ਸਿੰਘ ਪੰਗੂ ਦਾ ਜਵਾਬ ਬੜਾ ਪਿਆਰਾ ਸੀ, ਕਹਿੰਦੇ ਜਿਸ ਆਧਾਰ 'ਤੇ ਅਸੀਂ ਦਾਅਵਾ ਕਰਦੇ ਹਾਂ ਨਾ, ਉਹ ਦਾਅਵਾ ਉਹ ਹੈ ਜਿਹੜਾ ਕਈ ਫਕੀਰ ਅਤੇ ਨਕੀਨੇ ਮੀਰ, ਕਈ ਸ਼ਾਹ ਅਤੇ ਨਕੀਨੇ ਫਕੀਰ, ਹਮ ਰਾਖਤ ਪਾਤਸ਼ਾਹੀ ਦਾਅਵਾ, ਹਮ ਕੋ ਪਾਤਸ਼ਾਹੀ ਨਾ ਲਿਖਦੇ। ਕਹਿੰਦਾ ਕਿ ਆਮ ਦੁਨੀਆ ਦਾ ਜਿਹੜਾ ਦਾਅਵਾ ਹੈ ਉਹ ਤਾਂ ਇਸ ਪੱਧਰ 'ਤੇ ਹੋ ਸਕਦਾ ਕਿ ਮੇਰਾ ਬਾਪ ਰਾਜਾ ਸੀ, ਪੜਦਾਦਾ ਰਾਜਾ ਸੀ, ਪਰ ਅਸੀਂ ਉਹਦੇ ਪੁੱਤਰ ਹੈ ਜਿਹਦੇ ਕੋਲ ਇੰਨੀ ਸਮਰੱਥਾ ਹੈ, ਜੇ ਚਾਹੇ ਤਾਂ ਫਕੀਰ ਨੂੰ ਰਾਜਾ ਬਣਾ ਸਕਦਾ ਅਤੇ ਰਾਜੇ ਨੂੰ ਫਕੀਰ ਬਣਾ ਸਕਦਾ। ਇਸ ਕਰਕੇ ਇਸ ਧਰਤੀ 'ਤੇ ਦਾਅਵਾ ਰੱਖਦੇ ਹਾਂ। ਸੋ ਇਸ ਧਰਤੀ ਦੇ ਉੱਪਰ ਦਾਅਵੇ ਦੀ ਜਿਹੜੀ ਜੰਗ ਲੜੀ ਗਈ ਉਹਦੇ ਤਿੰਨ ਜਿਹੜੇ 18ਵੀਂ ਸਦੀ 'ਚ ਵੱਡੇ ਕੇਂਦਰ ਨੇ, ਸ੍ਰੀ ਅਨੰਦਪੁਰ ਸਾਹਿਬ ਜਿੱਥੋਂ ਉਸ ਜੰਗ ਦਾ ਆਗਾਜ਼ ਹੁੰਦਾ ਹੈ, ਜਿਸ ਜੰਗ ਦਾ ਆਧਾਰ ਜਰ ਜੋਰੂ ਅਤੇ ਜ਼ਮੀਨ ਨਹੀਂ ਹੈ ਕਲਗੀਧਰ ਪਾਤਸ਼ਾਹ ਦੇ ਸਮੇਂ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਤੀਸਰਾ ਤਖ਼ਤ ਦਮਦਮਾ ਸਾਹਿਬ ਜਿਸ ਨੂੰ ਉਸ ਵੇਲੇ ਤਲਵੰਡੀ ਸਾਬੋ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਸੋ ਸਭ ਤੋਂ ਪਹਿਲੀ ਗੱਲ ਤਾਂ ਅਸੀਂ ਇਤਿਹਾਸ ਦੀ ਵਿਲੱਖਣਤਾ ਨੂੰ ਸਮਝੀਏ। ਬਾਬਾ ਦੀਪ ਸਿੰਘ ਜੀ ਦੇ ਬਾਰੇ ਸਾਨੂੰ ਜਿਹੜੇ ਸਾਡੇ ਪੁਰਾਣਿਤ ਇਤਿਹਾਸਕ ਗ੍ਰੰਥ ਨੇ, ਜਿਨ੍ਹਾਂ ਦੀ ਖਾਸ ਕਰਕੇ ਅਸੀਂ ਕਥਾ ਵੀ ਕਰਦੇ ਹਾਂ, ਜਿਨ੍ਹਾਂ ਨੂੰ ਖਾਸ ਕਰਕੇ ਸਿਲੇਬਸ ਦੇ ਵਿੱਚ ਪੜ੍ਹਾਇਆ ਵੀ ਜਾਂਦਾ ਹੈ, ਜਿਨ੍ਹਾਂ ਦੇ ਉੱਪਰ ਖੋਜ ਕਾਰਜ ਵੀ ਹੁੰਦੇ ਨੇ, ਉਹਨਾਂ ਦੇ ਵਿੱਚ ਬਾਬਾ ਜੀ ਦੇ ਜੀਵਨ ਦੇ ਬਾਰੇ ਬਹੁਤ ਘੱਟ ਜ਼ਿਕਰ ਮਿਲਦਾ ਹੈ। ਅਸੀਂ ਕਵੀ ਸੈਨਾਪਤ ਤੋਂ ਸ਼ੁਰੂ ਕਰ ਲਈਏ, ਉਸ ਤੋਂ ਪਹਿਲਾਂ ਦੀਆਂ ਭੱਟਵਈਆਂ ਲੈ ਲਈਏ, ਉਸ ਤੋਂ ਬਾਅਦ ਤੁਰੇ ਆਉਂਦੇ ਗੁਰਪ੍ਰਤਾਪ ਸੂਰਜ ਗ੍ਰੰਥ ਤੱਕ ਆ ਜਾਈਏ ਤਾਂ ਸਾਨੂੰ ਕੋਈ ਬਹੁਤ ਜ਼ਿਆਦਾ ਜ਼ਿਕਰ ਨਹੀਂ ਮਿਲਦਾ। ਪਰ ਸ਼ਹੀਦ ਐਸੇ ਨੇ ਕਿ ਜਿਨ੍ਹਾਂ ਦੇ ਉੱਪਰ ਕਾਵਿ ਰਚਨਾ ਸਭ ਤੋਂ ਵੱਧ ਹੋਈ ਹੈ, ਵਾਰਾਂ ਸਭ ਤੋਂ ਵੱਧ ਗਾਈਆਂ ਗਈਆਂ ਨੇ, ਕਵੀਸ਼ਰੀ ਸਭ ਤੋਂ ਵੱਧ ਹੋਈ, ਪਰ ਸਰੋਤਾਂ ਦੀ ਹੈ ਅਤੇ ਜਿਹੜੇ ਸਰੋਤ ਸਾਡੇ ਕੋਲ ਮੂਲ ਰੂਪ ਸਾਹਮਣੇ ਆਏ ਉਹਨਾਂ ਦੇ ਵਿੱਚ ਕਲਪਨਾ ਭਾਰੂ ਸੀ। ਮਿਸਾਲ ਤੌਰ 'ਤੇ ਮੈਂ ਉਹਨਾਂ ਦੇ ਜਨਮ ਦੀ ਇੱਕ ਉਦਾਹਰਣ ਦਿੰਦਾ ਅਤੇ ਇਹ ਕਲਪਨਾਵਾਂ ਜਿਹੜੀਆਂ ਅੱਜ ਜਦੋਂ ਸਾਡੇ ਇਤਿਹਾਸ ਦੀਆਂ ਹਿੱਸਾ ਨਿਰਆਧਾਰ ਹੋ ਕੇ ਬਣਦੀਆਂ ਨੇ, ਨੁਕਸਾਨ ਕੀ ਹੁੰਦਾ? ਮੈਂ ਤੁਹਾਡੇ ਨਾਲ ਇੱਕ ਉਦਾਹਰਣ ਸਾਂਝੀ ਕਰਨੀ ਹੈ। ਮੈਂ ਜਦੋਂ ਉਹਨਾਂ ਦੇ ਜੀਵਨ ਦੇ ਬਾਰੇ ਖੋਜ ਕਰ ਰਿਹਾ ਸੀ ਤਾਂ ਮੈਂ ਜਿੰਨੇ ਕੁ ਸਰੋਤ ਪੜ੍ਹਦਾ ਸੀ ਉਹਦੇ ਵਿੱਚ ਇੱਕ ਗੱਲ ਆਉਂਦੀ ਸੀ ਕਿ ਪੋਹੂਵਿੰਡ ਪਿੰਡ ਦੇ ਰਹਿਣ ਵਾਲੇ ਬੀਬੀ ਜਿਉਣੀ ਜੀ ਅਤੇ ਉਹਨਾਂ ਦੇ ਪਤੀ ਭਗਤਾ ਜੀ ਗੰਨੇ ਦਾ ਰਸ ਕੱਢ ਰਹੇ ਨੇ, ਗੁੜ ਬਣਾ ਰਹੇ ਨੇ, ਅਸੀਂ ਮਾਝੇ 'ਚ ਰੋਹ ਕੱਢਣਾ ਕਹਿੰਦੇ, ਵੇਲਣੇ 'ਤੇ ਰੋਹ ਕੱਢ ਰਹੇ ਨੇ,
ਤੇ ਉੱਥੇ ਇੱਕ ਗੁਰਸਿੱਖ ਉਸ ਨੂੰ ਸ਼ਿਕਾਇਆ, ਛੋਟੇ ਸ਼ਬਦਾਂ 'ਚ ਦੱਸਾਂ ਉਹਨੇ ਅਰਦਾਸ ਕੀਤੀ, ਕੁਝ ਸਮੇਂ ਬਾਅਦ ਪੁੱਤਰ ਦੀ ਪ੍ਰਾਪਤੀ ਹੋਈ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜੇਕਰ ਪੁੱਤਰ ਦੀ ਪ੍ਰਾਪਤੀ ਤੱਕ ਭਗਤੂ ਜੀ ਅਤੇ ਉਹਨਾਂ ਦੀ ਧਰਮ ਪਤਨੀ ਬੀਬੀ ਜਿਉਣੀ ਜੀ ਇਹੋ ਹੀ ਨਾਂ ਆਉਂਦੇ ਨੇ, ਜਿਹੜੀਆਂ ਸਾਡੇ ਕੋਲ ਭੱਟ ਵਈਆਂ ਨੇ ਉਹਨਾਂ ਦੇ 'ਚ ਜਿਹੜਾ ਪਰਿਵਾਰਕ ਪਿਛੋਕੜ ਹੈ ਉਹ ਲੜੀ ਚੱਲਦੀ ਹੈ, ਸਭ ਤੋਂ ਪਹਿਲਾਂ ਡੱਲਾ, ਕੁਛ ਥਾਵਾਂ 'ਤੇ ਅੱਖਰੀ ਭੇਦ ਕਰਕੇ ਦੂਲਾ ਵੀ ਲਿਖਿਆ, ਉਹ ਤੋਂ ਬਾਅਦ ਮਲਚੀ ਤੋਂ ਬਾਅਦ ਫਿਰ ਅੱਗੋਂ ਉਹਦੇ ਪੁੱਤਰਾਂ ਦੀ ਗੱਲ ਹੋ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਇੱਕ ਪੁੱਤਰ ਹੈ ਭਗਤ ਸਿੰਘ, ਉਹਦੇ ਨਾਲ ਕਰਮ ਸਿੰਘ ਵੀ ਹੈ, ਅੱਗੋਂ ਭਗਤ ਸਿੰਘ ਦੇ ਪੁੱਤਰ ਅਮਰ ਸਿੰਘ, ਅਮੀਰ ਸਿੰਘ, ਮੇਹਰ ਸਿੰਘ, ਵਜ਼ੀਰ ਸਿੰਘ ਅਤੇ ਬਾਬਾ ਦੀਪ ਸਿੰਘ। ਸੋ ਜੇਕਰ ਦਾਦੇ ਕਰਮ ਸਿੰਘ ਨੇ ਅੰਮ੍ਰਿਤ ਛਕਿਆ, ਕਿਉਂਕਿ ਪਹੂ ਵਿੰਡ ਦਾ ਮਾਝੇ ਦੇ ਸਿੰਘਾਂ ਦਾ ਇੱਕ ਜਥਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸਾ ਪ੍ਰਗਟ ਕੀਤਾ ਉਦੋਂ ਕਿਹਾ ਸੀ, ਜੇਕਰ ਬਾਬਾ ਦੀਪ ਜੀ ਦੇ ਦਾਦੇ ਨੇ ਅੰਮ੍ਰਿਤ ਛਕਿਆ ਤੇ ਪੁੱਤਰ ਭਗਤੂ ਕਿਵੇਂ। ਇਹਦਾ ਮਤਲਬ ਕਿ ਜਿਹੜੀ ਨਾਵਲਕਾਰੀ ਦੇ ਵਿੱਚ ਇਤਿਹਾਸਕਾਰੀ ਅਸੀਂ ਰੌਚਕਤਾ ਪੈਦਾ ਕਰਨ ਲਈ ਸ਼ਾਮਿਲ ਕਰਦੇ ਨੇ, ਨੁਕਸਾਨ ਕਰਦੇ। ਹੁਣ ਤੁਹਾਡੇ ਸਾਹਮਣੇ ਇੱਕ ਨੁਕਸਾਨ ਹੋਇਆ, ਜਿਹੜੀ ਅਸੀਂ ਫਿਲਮ ਵੇਖੀ ਉਸ ਫਿਲਮ ਦੇ ਵਿੱਚ ਜਿਹੜੀ ਭੰਡਾਂ ਦੀ ਸਾਰੀ ਕਾਰਗੁਜ਼ਾਰੀ ਨਾਦਰ ਸ਼ਾਹ ਦੇ ਸਾਹਮਣੇ ਵਿਖਾਈ ਗਈ, ਨਾਦਰ ਸ਼ਾਹ ਦੇ ਸਾਹਮਣੇ ਹੋਈ ਨਹੀਂ, ਉਹ ਤੇ ਦਿੱਲੀ ਦੇ ਬਾਦਸ਼ਾਹ ਸ਼ਾਹ ਮੁਹੰਮਦ ਦੇ ਸਾਹਮਣੇ ਹੋਈ, ਪਰ ਸਾਡੇ ਬੱਚਿਆਂ ਨੇ ਜੋ ਵੇਖਿਆ ਉਹਨੂੰ ਆਪਣੇ ਮਨ ਦੇ ਅੰਦਰ ਵਸਾ ਲਿਆ। ਸੋ ਇੱਕ ਬਹੁਤ ਵੱਡਾ ਉਹਦਾ ਵੀ ਇੱਕ ਕਾਰਨ ਸੀ ਕਿ ਉਹਦੇ ਉੱਪਰ ਕੁਛ ਨਾਵਲ ਆ ਚੁੱਕੇ ਸੀ ਕਿ ਇਹ ਘਟਨਾ ਜਿਹੜੀ ਹੈ ਨਾਦਰ ਸ਼ਾਹ ਦੇ ਸਮੇਂ ਵਾਪਰੀ। ਨਾਦਰ ਸ਼ਾਹ ਸਮੈਟਿਕ ਲੈਂਗੁਏਜ ਜਾਣਦਾ ਸੀ, ਉਹਨੂੰ ਪੰਜਾਬ ਦੇ ਭੰਡਾਂ ਦੀ ਸੋਝੀ ਨਹੀਂ ਸੀ। ਇਹ ਘਟਨਾ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਦੇ ਸਮੇਂ ਹੋਈ। ਸੋ ਇਹ ਸਮੇਂ ਇਤਿਹਾਸ ਦੇ ਵਿੱਚ ਜਿਹੜੀਆਂ ਬਰੀਕੀਆਂ ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਪੇਸ਼ਕਾਰੀ ਕਰ ਰਹੇ ਹਾਂ ਉਹਦਾ ਨੁਕਸਾਨ ਜ਼ਰੂਰ ਹੋਵੇਗਾ। ਬਾਬਾ ਦੀਪ ਸਿੰਘ ਜੀ ਘਰ ਦੇ ਵਿੱਚ ਰੱਖਿਆ ਗਿਆ ਨਾਮ ਦੀਪਾ, ਮਾਤਾ ਅਤੇ ਪਿਤਾ ਜੀ ਦੇ ਨਾਲ 17 ਸਾਲ ਦੀ ਉਮਰ, ਸੰਨ 1700, ਕਿਉਂਕਿ 1683 ਦਾ ਜਨਮ ਹੈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ। ਹੁਣ ਉਸ ਸਮੇਂ ਜਦੋਂ ਦਰਬਾਰ ਦੇ ਵਿੱਚ ਇਹ ਗਏ ਨੇ ਤੇ 3 ਸ਼ਖਸੀਅਤਾਂ ਨੇ, ਸ਼ਖਸੀਅਤਾਂ ਮੇਰਾ ਕਹਿਣ ਤੋਂ ਭਾਵ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਦੇ ਪਾਤਰ ਗੁਰਸਿੱਖ ਸਾਰੇ ਹੀ ਨੇ, ਪਰ ਕੁਛ ਉਹ ਨੇ ਜਿਨ੍ਹਾਂ ਨੂੰ ਕੁੱਲ ਵਿਸ਼ੇਸ਼ ਜ਼ਿੰਮੇਵਾਰੀਆਂ ਨੇ। ਭਾਈ ਮਨੀ ਸਿੰਘ ਜੀ, ਭਾਈ ਨੰਦ ਲਾਲ ਜੀ, ਤੀਸਰੇ ਪਹੁੰਚੇ ਨੇ ਦੀਪਾ ਜੀ, ਜਿਹੜੇ ਖੰਡੇ ਬਾਟੇ ਦੀ ਪਾਹੁਲ ਲੈ ਕੇ ਸੰਨ 1700 ਦੇ ਵਿੱਚ ਬਣੇ ਨੇ ਦੀਪ ਸਿੰਘ ਜੀ। ਕਲਗੀਧਰ ਪਾਤਸ਼ਾਹ ਤਿੰਨਾਂ ਨੂੰ ਇੱਕ ਸੇਵਾ ਬਖਸ਼ਿਸ਼ ਕਰਦੇ ਨੇ, ਕਲਮ ਦੀ ਅਤੇ ਲੰਗਰ ਦੀ, ਭਾਈ ਨੰਦ ਲਾਲ ਜੀ ਨੂੰ, ਬਾਬਾ ਦੀਪ ਸਿੰਘ ਜੀ ਨੂੰ, ਭਾਈ ਮਨੀ ਸਿੰਘ ਨੂੰ, ਕਲਮ ਦੀ ਸੇਵਾ ਵੀ ਅਤੇ ਲੰਗਰ ਦੀ ਸੇਵਾ ਵੀ ਬਖਸ਼ਿਸ਼ ਕੀਤੀ ਜਾਂਦੀ ਹੈ। ਨਾਲ ਇੱਕ ਗੱਲ ਬੜੀ ਅਹਿਮ ਕਹੀ ਜਾਂਦੀ ਹੈ, ਜਦੋਂ ਬਾਬਾ ਦੀਪ ਸਿੰਘ ਜੀ ਨੂੰ ਕਹਿੰਦੇ ਨੇ ਕਿ ਲੰਗਰ ਦੇ ਵਿੱਚ ਬਰਤਨਾਂ ਦੀ ਸੇਵਾ ਕਰਨੀ ਹੈ, ਜਦੋਂ ਕਿ ਲੰਗਰ ਦੇ ਇੰਚਾਰਜ ਭਾਈ ਨੰਦ ਲਾਲ ਸੀ, ਇੱਕ ਗੱਲ ਬੜੀ ਅਹਿਮ ਕਹਿੰਦੇ ਨੇ, ਕਹਿੰਦੇ ਇਹਨਾਂ ਬਰਤਨਾਂ ਨੂੰ ਪਿਆਰ ਨਾਲ ਮਾਂਜਣਾ ਅਤੇ ਇੰਨਾ ਜ਼ਿਆਦਾ ਮਾਂਜਣਾ ਕਿ ਉਹ ਚਮਕ ਇਵੇਂ ਦੀ ਆਵੇ ਜਿਵੇਂ ਗੁਰਮਤ ਦੇ ਨਾਲ ਮਾਂਜੇ ਗਏ ਬੰਦੇ ਦੇ ਮਨ ਦੇ ਵਿੱਚ ਸ਼ਬਦ ਦੀ ਚਮਕ ਆ ਜਾਂਦੀ ਹੈ। ਚਮਕ ਇੰਨੀ ਚਾਹੁਣੀ ਚਾਹੀਦੀ ਜ਼ਿੰਦਗੀ ਦੇ ਵਿੱਚ। ਸੋ ਹੁਣ ਤੁਸੀਂ ਵੀ ਇੱਕ ਛੋਟੀ ਜਿਹੀ ਗੱਲ ਦੇ ਵਿੱਚ ਇੱਕ ਮਕਸਦ ਤੈਅ ਹੋ ਗਿਆ। ਜੇ ਸਾਡਾ ਵੀ ਇਹ ਮਕਸਦ ਤੈਅ ਹੋਵੇ ਵੀ ਮੈਂ ਬਰਤਨ ਨਹੀਂ ਮਾਂਜ ਰਿਹਾ, ਮਨ ਮਾਂਜ ਰਿਹਾ, ਅਤੇ ਫਿਰ ਉਹਦੇ 'ਚ ਕਿੰਨਾ ਇੱਕ ਆਨੰਦ ਹੋਵੇਗਾ। ਫਿਰ ਤੁਹਾਨੂੰ ਸਰੀਰਕ ਥਕਾਵਟ ਨਹੀਂ ਲੱਗੇਗੀ ਕਿ ਤੁਸੀਂ ਬਾਟਾ ਮਾਂਜ ਰਹੇ ਹੋ।
ਫਿਰ ਤੁਹਾਨੂੰ ਮਹਿਸੂਸ ਹੋਵੇਗਾ ਕਿ ਨਹੀਂ ਤੁਸੀਂ ਮਨ ਮਾਂਜ ਰਹੇ ਹੋ, ਅਸੀਂ ਇਸ ਸੇਵਾ ਦੇ ਰਾਹੀਂ ਬਹੁਤ ਸਾਰੇ ਸੰਸਾਰ ਦੇ ਵਿਸ਼ੇ ਵਿਕਾਰਾਂ ਨੂੰ ਬਾਹਰ ਕੱਢ ਕੇ ਨਿਰਮਤਾ ਨੂੰ ਅੰਦਰ ਧਾਰਨ ਕਰ ਰਹੇ ਹਾਂ, ਅੰਦਰ ਸਾਡੇ ਨਿਮਰਤਾ ਜਾ ਰਹੀ ਹੈ। ਹੁਣ ਅਗਲੀ ਗੱਲ ਸਭ ਤੋਂ ਅਹਿਮ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਨੇ ਤਕਰੀਬਨ 12 ਮਾਰਚ 1704 ਨੂੰ ਘੇਰਾ ਪੈ ਜਾਂਦਾ ਹੈ ਅਤੇ ਇਹ ਅਨੰਦਪੁਰ ਸਾਹਿਬ ਜਿਹੜਾ ਹੈ ਤਕਰੀਬਨ 6 ਦੀ ਰਾਤ ਨੂੰ 7 ਪੋਹ ਦਾ ਦਿਨ ਚੜ੍ਹ ਜਾਂਦਾ ਜਦੋਂ ਛੱਡਿਆ ਜਾਂਦਾ, 8 ਮਹੀਨੇ ਦਾ ਘੇਰਾ। ਇਸ 8 ਮਹੀਨੇ ਦੇ ਘੇਰੇ ਦੇ ਪਹਿਲਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਛੋਟੇ ਬੱਚਿਆਂ ਵਾਲੇ ਪਰਿਵਾਰਾਂ ਨੂੰ ਇਹ ਆਦੇਸ਼ ਦਿੰਦੇ ਨੇ ਕਿ ਜਿਹੜੇ ਬੱਚਿਆਂ ਦੇ ਮਾਂ ਬਾਪ ਲੜ ਨਹੀਂ ਸਕਦੇ, ਜਿਨ੍ਹਾਂ ਦੇ ਬੱਚੇ ਛੋਟੇ ਨੇ, ਉਹ ਪਰਿਵਾਰ ਲੈ ਕੇ ਚਲੇ ਜਾਣ, ਪਰ 3 ਸਿੰਘ ਹੋਰ ਵੀ ਉੱਥੋਂ ਕਿਲ੍ਹੇ ਦੇ ਵਿੱਚ ਸੁਰੱਖਿਅਤ ਰੂਪ ਦੇ ਵਿੱਚ ਪੋਹ ਤੱਕ ਕੱਢੇ ਜਾਂਦੇ ਨੇ। ਉਹਨਾਂ ਦੇ ਵਿੱਚ ਬਾਬਾ ਦੀਪ ਸਿੰਘ ਨੇ, ਭਾਈ ਨੰਦ ਲਾਲ ਨੇ ਅਤੇ ਭਾਈ ਮਨੀ ਸਿੰਘ ਨੇ। ਕਾਰਨ ਕੀ ਹੈ? ਇਸ ਕਾਰਨ ਨੂੰ ਸਮਝਣਾ ਪਵੇਗਾ। ਕਾਰਨ ਕੀ ਹੈ? ਮੈਂ ਆਰੰਭ 'ਚ ਕਿਹਾ ਸੀ ਸਾਡੇ 3 ਅਹਿਮ ਕੇਂਦਰ ਨੇ। ਇੱਕ ਜਿੱਥੋਂ ਅਸੀਂ ਪਾਤਸ਼ਾਹੀ ਦਾਅਵੇ ਦੀ ਗੱਲ ਸ਼ੁਰੂ ਕੀਤੀ, ਦੂਜਾ ਜਿੱਥੇ ਪਾਤਸ਼ਾਹੀ ਦਾਅਵੇ ਦੀ ਇੰਪਲੀਮੈਂਟੇਸ਼ਨ ਹੋਈ, ਸਾਨੂੰ ਨਵਾਬੀ ਮਿਲੀ, ਅਤੇ ਤੀਜੀ ਜਿੱਥੇ ਪਾਤਸ਼ਾਹੀ ਦਾਅਵਾ ਪੇਸ਼ ਕਰਨ ਦੇ ਵਾਸਤੇ ਨੀਤੀਆਂ ਘੜੀਆਂ ਗਈਆਂ ਦਮਦਮਾ ਸਾਹਿਬ। ਹੁਣ ਇਹ 3 ਬੜੇ ਅਹਿਮ ਪੱਖ ਨੇ ਅਤੇ ਇਹ ਜਿਹੜੇ 3 ਖਾਸ ਗੁਰੂ ਕੀ ਕਿਰਪਾ ਦੇ ਪਾਤਰ ਉਸ ਘੇਰੇ ਤੋਂ ਪਹਿਲਾਂ ਜਾਂ ਘੇਰੇ ਦੇ ਦੌਰਾਨ ਕੱਢੇ ਗਏ, ਉਹਨਾਂ 3 ਦੀ ਇੱਕ ਖਾਸ ਵਾਰੀ ਹੈ। ਭਾਈ ਨੰਦ ਲਾਲ ਜੀ ਰਾਜਨੀਤਿਕ ਕੂਟਨੀਤਿਕ ਸੰਬੰਧ ਰੱਖ ਰਹੇ ਨੇ ਔਰ ਉਹ ਸੰਬੰਧ ਉੱਥੋਂ ਤੱਕ ਜਾਂਦੇ ਨੇ ਜਿੱਥੋਂ ਤੱਕ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦਾ ਬੇਟਾ ਸ਼ਹਿਜ਼ਾਦਾ ਮੁਅੱਜ਼ਮ ਗੱਦੀ ਦੇ ਉੱਪਰ ਬੈਠਦਾ ਹੈ ਅਤੇ ਭਾਈ ਨੰਦ ਲਾਲ ਜੀ ਦੇ ਕਹਿਣ ਦੇ ਉੱਪਰ ਜੈਜੋਂ ਦੀ ਜੰਗ ਦੇ ਵਿੱਚ ਤਾਰਾ ਆਜ਼ਮ ਦੇ ਖਿਲਾਫ ਉਸ ਦੀ ਮਦਦ ਕੀਤੀ ਜਾਂਦੀ ਹੈ ਅਤੇ ਉਸ ਮਦਦ ਦੇ ਇਵਜ਼ ਦੇ ਵਿੱਚੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਹਿਜ਼ਾਦਾ ਮੁਅੱਜ਼ਮ ਜਿਹੜਾ ਬਾਅਦ 'ਚ ਬਹਾਦਰ ਸ਼ਾਹ ਬਣਦਾ ਹੈ ਉਹਦੇ ਦਰਬਾਰ ਸ਼ੈਖੁਲ ਹਿੰਦ ਦਾ ਖਿਤਾਬ ਮਿਲਦਾ ਹੈ, ਹਿੰਦੁਸਤਾਨ ਦਾ ਸਭ ਤੋਂ ਵੱਡਾ ਰੂਹਾਨੀ ਰਹਿਬਰ। ਭਾਈ ਨੰਦ ਲਾਲ ਜੀ ਇਹ ਸਾਰੀ ਨੀਤੀ ਨਾ ਵਰਤਦੇ ਇਹ ਸਾਰਾ ਵਰਤਾਰਾ ਜਿਹੜਾ ਸੀ ਸ਼ਾਇਦ ਅਧੂਰਾ ਰਹਿ ਜਾਂਦਾ। ਅਗਲੀ ਗੱਲ, ਸਿੱਖਾਂ ਦਾ ਧਾਰਮਿਕ ਕੇਂਦਰ, ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਆ ਜਾਂਦੇ ਨੇ। ਅਸੀਂ ਇਤਿਹਾਸ ਨੂੰ ਪੜ੍ਹਦੇ ਬਹੁਤ ਘੱਟ ਹੈ, ਇਤਿਹਾਸ ਦੀ ਰੌਚਕਤਾ ਕੰਨ ਰਸ ਵਾਂਗੂ ਬਣ ਚੁੱਕੀ ਹੈ, ਉਹਦੀ ਜਿਹੜੀ ਸੂਖਮਤਾ ਅਤੇ ਭਵਿੱਖ ਦੇ ਵਰਤਾਰਿਆਂ ਦਾ ਚਿੰਤਨ ਸਾਡੇ ਕੋਲੋਂ ਖਤਮ ਹੋ ਚੁੱਕਾ। ਇਹੀ ਕਾਰਨ ਹੈ ਨਾ ਕਿ ਅੱਜ ਪੋਡਕਾਸਟਾਂ ਦੇ ਵਿੱਚ ਅਤੇ ਛੋਟੀਆਂ ਛੋਟੀਆਂ ਰੀਲਾਂ ਦੇ ਇਤਿਹਾਸ ਨੂੰ ਲੈ ਕੇ ਜਿੰਨਾ ਵੱਡਾ ਝੂਠ ਬੋਲਿਆ ਜਾਵੇ ਉੱਨੇ ਜ਼ਿਆਦਾ ਵਿਊ ਮਿਲਦੇ ਨੇ। ਉਹਦਾ ਕਿਉਂ? ਰੌਚਕਤਾ, ਅਸਲ ਤੱਥਾਂ ਨੂੰ ਨਹੀਂ ਸੁਣਨਾ ਚਾਹੁੰਦੇ। ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਆ ਗਿਆ ਉਸ ਵੇਲੇ ਅੰਮ੍ਰਿਤਸਰ ਦੇ ਵਿੱਚ ਇੱਕ ਜੰਗ 1709 ਦੇ ਵਿੱਚ, ਉਸ ਜੰਗ ਨੇ ਸਹੀ ਅਰਥਾਂ ਦੇ ਵਿੱਚ ਹਕੂਮਤ ਦੀਆਂ ਸਭ ਤੋਂ ਪਹਿਲਾਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਜਦੋਂ ਅਜੇ ਸਰਹੰਦ ਫਤਿਹ ਨਹੀਂ ਸੀ ਹੋਈ ਸੀ, ਉਹ ਦੂਜੀ ਵਾਰ ਹਿੱਲੀਆਂ ਨੇ। ਪਹਿਲੀ ਵਾਰ ਇਸ ਜੰਗ ਨੇ ਸਰਹੰਦ ਤੋਂ ਵੱਧ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਉਹ ਜੰਗ ਭਾਈ ਮਨੀ ਸਿੰਘ ਦੀ ਜਥੇਦਾਰੀ ਹੇਠ ਲੜੀ ਗਈ। ਉਹ ਜੰਗ ਸੀ 1709 ਦੀ ਜੰਗ, ਜਿਸ ਦਾ ਜ਼ਿਕਰ ਇਤਿਹਾਸ ਦੇ ਵਿੱਚ ਦਰਸ਼ਨ ਦੀ ਵਾਰ ਦੇ ਵਿੱਚ ਹੈ। ਪਿਆਰਾ ਸਿੰਘ ਪਦਮ ਨੇ ਉਸਨੂੰ ਸੰਪਾਦਿਤ ਕੀਤਾ ਪਟਵਈਆਂ ਦੇ ਵਿੱਚ, ਬੰਸਾਵਲੀ ਨਾਮੇ 'ਚ ਉਸਦਾ ਜ਼ਿਕਰ ਹੈ, ਜਿਹਦੇ ਜੰਗ ਦੇ ਵਿੱਚੋਂ ਇੱਕ ਸ਼ੇਰ ਪੈਦਾ ਹੋਇਆ ਸੀ ਜਾਂ ਮੁਹਾਵਰਾ ਕਹਿ ਲਓ ਜਿਹੜਾ ਸਾਡੇ ਸਾਰਿਆਂ ਦੀ ਜ਼ਬਾਨ 'ਤੇ ਚੜ੍ਹ ਗਿਆ ਸੀ ਉਸ ਸਮੇਂ ਦੇ ਜਿਹੜੇ ਸੀ, ਦੇਵਾ ਲੱਠਾ
ਦੇਵਾ ਨੱਠ ਗਿਆ, ਹਰਸਾ ਮਾਰਿਆ, ਅਸਲਮ ਗਈ ਲਾਹੌਰ। ਇਹ ਤਿੰਨ ਬੜੀਆਂ ਅਹਿਮ ਗੱਲਾਂ ਨੇ। ਪੱਟੀ ਦਾ ਚੌਧਰੀ ਦੇਵਾ, ਹਰਸ਼ੇ ਸ਼ੀਨਿਆਂ ਵਾਲਾ ਹਰਸ ਹਾਏ ਜਿਹੜਾ ਨੁਸ਼ਹਿਰੇ ਵਾਲਾ ਸੀ, ਤੀਜਾ ਲਾਹੌਰ ਦਾ ਅਸਲਮ ਖਾਨ। ਜਦੋਂ ਹੁਣ ਇਹ ਜੰਗ ਹੁੰਦੀ ਹੈ, ਇਸ ਜੰਗ ਦੇ ਵਿੱਚ 92 ਸਾਲ ਤੋਂ ਵੱਡੀ ਉਮਰ ਦਾ ਯੋਧਾ ਇਸ ਮੈਦਾਨ 'ਚ ਜੰਗ ਕੇ ਸ਼ਹੀਦ ਹੁੰਦਾ ਹੈ, ਔਰ ਉਹ ਯੋਧਾ ਉਹ ਹੈ ਜਿਹੜਾ ਉਸ ਸਮੇਂ ਸਿੱਖਾਂ ਦੇ ਸਭ ਤੋਂ ਵੱਧ ਅਮੀਰ ਪਰਿਵਾਰ ਦੇ ਵਿੱਚੋਂ ਹੈ। ਉਸ ਅਮੀਰ ਪਰਿਵਾਰ ਜਿਸ ਪਰਿਵਾਰ ਦੇ ਕੋਲ ਉਹਨਾਂ ਸਮਿਆਂ ਦੇ 'ਚ ਹਿੰਦੁਸਤਾਨ ਦੇ 14 ਵੱਡੇ ਬਾਦਸ਼ਾਹਾਂ ਅਤੇ ਰਜਵਾੜਿਆਂ ਨੂੰ ਫੌਜੀ ਰਸਤ ਪਹੁੰਚਾਉਣ ਦਾ ਠੇਕਾ ਹੈ, ਉਹ ਹੈ ਲੱਖੀ ਸ਼ਾਹ ਵਣਜਾਰਾ ਦਾ ਪੁੱਤਰ ਭਾਈ ਮਗਾਈਆ ਸਿੰਘ, ਉਸ ਸਮੇਂ ਹਿੰਦੁਸਤਾਨ ਦਾ ਸਭ ਤੋਂ ਅਮੀਰ ਪਰਿਵਾਰ। ਅੱਜ ਹਿੰਦੁਸਤਾਨ GDP ਕਿੰਨੀ ਹੈ? 4 ਦੇ ਕਰੀਬ, 4 ਤੋਂ ਵੀ ਘੱਟ ਗਈ ਹੈ ਸ਼ਾਇਦ। ਮੁਗਲ ਰਾਜ ਦੇ ਵਿੱਚ ਵੇਖਿਓ 28.4% ਆਰਥਿਕ ਥੰਮ 4 ਨੇ। ਮਾਈਦਾਸ ਦਾ ਟਾਂਡਾ, ਮਾਈਦਾਸ ਕੌਣ? ਭਾਈ ਮਨੀ ਸਿੰਘ ਦਾ ਬਾਪ, ਬਹੁਤ ਅਮੀਰ ਪਰਿਵਾਰ। ਭਾਗੂ ਵਣਜਾਰੇ ਦਾ ਟਾਂਡਾ, ਨੇਤਾ ਜੀ ਦਾ ਸਪੁੱਤਰ। ਭਾਗੂ ਵਣਜਾਰਾ ਕੌਣ? ਸਿੰਘ ਬਹਾਦਰ ਦੇ ਨਾਲ 9 ਜੂਨ 1716 ਨੂੰ ਸ਼ਹੀਦ ਹੁੰਦਾ, ਇੰਨਾ ਅਮੀਰ ਪਰਿਵਾਰ। ਤੀਜਾ ਦਾਸਾ ਜੀ ਦਾ ਟਾਂਡਾ, ਬਾਬਾ ਮੱਖਣ ਸ਼ਾਹ ਲਬਾਣਾ ਜੀ ਦਾ ਪਿਤਾ ਜੀ। ਚੌਥਾ ਗੋਦੂ ਔਰ ਠਾਕਰ ਜੀ ਦਾ ਟਾਂਡਾ, ਗੋਦੂ ਔਰ ਠਾਕਰ ਜੀ ਲੱਖੀ ਸ਼ਾਹ ਵਣਜਾਰਾ ਜੀ ਦੇ ਪਿਤਾ ਜੀ। ਇਹ 4 ਵਣਜਾਰੇ ਉਸ ਵੇਲੇ ਉਹ ਅਮੀਰ ਵਪਾਰੀ ਨੇ ਜਿਨ੍ਹਾਂ ਨੂੰ ਅੱਜ ਦੇ ਅਬਾਨੀ ਅਡਾਨੀ ਕਿਹਾ ਜਾ ਸਕਦਾ, ਜਿਹੜੇ ਰਾਜਨੀਤੀ ਨੂੰ ਵੀ ਪ੍ਰਭਾਵਿਤ ਕਰਦੇ ਨੇ। ਪਰ ਜਦੋਂ ਗੱਲ ਸਿੱਖੀ ਦੀ ਆਉਂਦੀ ਹੈ, 1709 ਦੇ ਵਿੱਚ ਵਿਸਾਖੀ ਵਾਲੇ ਦਿਨ ਸ਼ਹਾਦਤਾਂ ਪ੍ਰਾਪਤ ਕਰਦਾ ਲੱਖੀ ਸ਼ਾਹ ਵਣਜਾਰਾ ਦਾ ਸਪੁੱਤਰ। ਅੱਗੋਂ ਪਰਿਵਾਰ 'ਚੋਂ ਬਹੁਤ ਸ਼ਹਾਦਤਾਂ ਨੇ। ਅੱਜ ਸਬਜੈਕਟ ਵਿਸ਼ਾ ਬਾਬਾ ਦੀਪ ਸਿੰਘ ਹੈ। ਲੱਖੀ ਸ਼ਾਹ ਵਣਜਾਰਾ ਦੀ ਬੇਟੀ ਸੀਤੋ ਬਾਈ ਖੰਡੇ ਬਾਟੇ ਦੀ ਪਾਹੁਲ ਲੈ ਕੇ ਬਸੰਤ ਕੌਰ ਬਣੀ। ਭਾਈ ਮਨੀ ਸਿੰਘ ਦੇ ਨਾਲ ਆਨੰਦ ਕਾਰਜ ਹੋਇਆ। 10 ਦੇ ਵਿੱਚੋਂ 8 ਪੁੱਤਰ ਸ਼ਹੀਦ ਨੇ। ਪਰਿਵਾਰ ਦੇ ਵਿੱਚੋਂ ਤਕਰੀਬਨ 56 ਮੈਂਬਰ ਸ਼ਹੀਦ ਨੇ। ਪਰਿਵਾਰ ਸਭ ਤੋਂ ਅਮੀਰ ਨੇ ਉਸ ਸਮੇਂ ਦੇ। ਉਹਨਾਂ ਨੇ ਆਪਣਾ ਮਟੀਰੀਅਲਿਸਟਿਕ ਜਿਹੜਾ ਦਾਇਰਾ ਸੀ ਉਹ ਨਹੀਂ ਵੇਖਿਆ, ਉਹਨਾਂ ਸਪਿਰਿਚੁਅਲਿਟੀ ਵੇਖੀ। ਹੁਣ ਜਿਸ ਸ਼ਖਸੀਅਤ ਦੀ ਗੱਲ ਕਰਨ ਲੱਗੇ ਹਾਂ ਉਹਦੇ ਬਾਰੇ ਅੰਗਰੇਜ਼ ਸ਼ਬਦ ਕੁਝ ਕੀਤੀ ਹੈ, ਉਹ ਕਹਿੰਦੇ ਸਪਿਰਿਚੁਅਲ ਕੰਮ ਕਮਾਂਡਰ, ਇੱਕ ਐਸਾ ਕਮਾਂਡਰ, ਇੱਕ ਐਸਾ ਜਥੇਦਾਰ ਜਿਹਦਾ ਮੂਲ ਰੂਹਾਨੀਅਤ ਦੇ ਵਿੱਚੋਂ ਪੈਦਾ ਹੋਇਆ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਨੇ ਉੱਥੇ ਕੇਂਦਰ ਸਥਾਪਿਤ ਕੀਤਾ। ਬਾਬਾ ਦੀਪ ਸਿੰਘ ਪਹੂ ਪਿੰਡ ਤੋਂ ਇਸ ਇਲਾਕੇ ਦੇ ਵਿੱਚ ਆ ਗਏ। ਇਸ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਲੱਖੀ ਜੰਗਲ ਦੀ ਸ਼ੁਰੂਆਤ ਆ, ਫਕੀਰ ਲੱਖੀ ਸ਼ਾਹ ਦੇ ਨਾਮ ਦੇ ਉੱਪਰ ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਨਾਲ ਉਹਦੀ ਵਿਚਾਰ ਤੋਂ ਹੋਈ ਸੀ। ਉਹ ਤੋਂ ਬਾਅਦ ਲੱਖੀ ਜੰਗਲ ਦਾ ਨਾਮ ਕਲਗੀਧਰ ਪਾਤਸ਼ਾਹ ਵਰਦੇ ਨੇ ਖਾਲਸਾ, ਉਸ ਤੋਂ ਨਾਲ ਹੀ ਮੁਅੱਸਰੇ ਆਲਮਗੀਰੀ ਦੇ ਵਿੱਚ ਲੱਖੀ ਜੰਗਲ ਦਾ ਨਾਮ ਆਉਂਦਾ ਹੈ, ਅਤੇ ਉਹਦੇ ਤੋਂ ਬਾਅਦ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰ ਸ਼ਾਹ ਮੁਅੱਜ਼ਮ ਦਾ ਬੇਟਾ ਜਦੋਂ ਮੁਲਤਾਨ ਦਾ ਹਾਕਮ ਬਣਦਾ ਹੈ, ਉਹਨਾਂ ਸਨਦਾਂ ਦੇ ਵਿੱਚ ਲੱਖੀ ਜੰਗਲ ਦਾ ਨਾਮ ਆਉਂਦਾ ਹੈ। ਲੱਖੀ ਜੰਗਲ ਦਾ ਇਹ ਇਲਾਕਾ, ਇਹਨੂੰ ਕਾਠ ਗਿੱਲਾ ਅਤੇ ਕਾਠ ਕੜ ਵੀ ਕਿਹਾ ਜਾਂਦਾ ਹੈ। ਉਹਦੇ ਕੁਛ ਕਾਰਨ ਨੇ। ਇੰਨਾ ਜ਼ਿਆਦਾ ਸੰਘਣਾ ਜੰਗਲ ਸੀ, ਕੰਡਿਆਲਾ ਜੰਗਲ ਸੀ, ਕਿ ਆਮ ਫੌਜਾਂ ਇਸ ਇਲਾਕੇ 'ਚ ਆਉਂਦੀਆਂ ਨਹੀਂ ਸੀ, ਇਸ ਕਰਕੇ ਸੁਰੱਖਿਅਤ ਸੀ। ਤਲਵੰਡੀ, ਸਾਬੋ, ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡਾਂ ਦਾ ਨਾਮ ਤਲਵੰਡੀ ਹੋਵੇਗਾ, ਉਹ ਪਿੰਡ ਇੱਕ ਪਿੰਡ ਦੇ ਵਿੱਚੋਂ ਨਿਕਲਿਆ ਹੋਵੇਗਾ। ਤਲ ਦੀ ਵੰਡ, ਉਹ ਜ਼ਮੀਨੀ ਵੰਡ 'ਚੋਂ ਪੈਦਾ ਹੋਇਆ ਹੋਵੇਗਾ।
ਜਿੰਨੇ ਵੀ ਪਿੰਡਾਂ ਦਾ ਤੁਸੀਂ ਹਸਪ ਸ਼ਜਰਾ ਜਾਂ ਉਹਨਾਂ ਦੀ ਜਿਹੜੀ ਜ਼ਰਾਇਤੀ ਖੇਤਰ ਦੀ ਮਲਕੀਅਤ ਦੇ ਜਾਂ ਫਿਰ ਉਹਨਾਂ ਦੇ ਪਟਵਾਰੀਆਂ ਦੇ ਕੋਲ ਇੰਦਰਾਜ਼ ਪੁਰਾਣੇ ਜਾ ਕੇ ਵੇਖ ਲਓ, ਜਿਸ ਪਿੰਡ ਦਾ ਨਾਮ ਤਲਵੰਡੀ ਹੋਵੇਗਾ ਉਹ ਜ਼ਮੀਨੀ ਵੰਡ ਦੇ ਵਿੱਚੋਂ ਨਿਕਲਿਆ ਹੋਵੇਗਾ, ਤਲ ਦੀ ਵੰਡ ਦੇ ਵਿੱਚੋਂ। ਸਾਬੋ ਦੇ ਨਾਮ ਦੇ ਉੱਪਰ ਤਲਵੰਡੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕਿਵੇਂ ਮੁਲਾਕਾਤ ਹੋਈ ਅਸੀਂ ਸਾਰੇ ਜਾਣਦੇ ਹਾਂ। ਬਾਬਾ ਦੀਪ ਸਿੰਘ ਜੀ ਇੱਥੇ ਨੇ ਅਤੇ ਦਮਦਮਾ ਸਾਹਿਬ ਦੀ ਅਹਿਮੀਅਤ ਅਤੇ ਇਹਦਾ ਸਟਰਕਚਰ, ਦੋ ਚੀਜ਼ਾਂ ਵੇਖਣ ਵਾਲੀਆਂ ਚੀਜ਼ਾਂ। ਅੱਜ ਜਦੋਂ ਤੁਸੀਂ ਸਟਰਕਚਰ ਦੀ ਗੱਲ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਦੁਨੀਆ ਦੀ ਦੂਜੀ ਵੱਡੀ ਇਮਾਰਤ ਆ ਜਾਂਦੀ ਹੈ, ਅਮੈਰੀਕਾ ਦਾ ਪੈਂਟਾਗੋਨ। ਉਸ ਪੈਂਟਾਗੋਨ ਦੇ ਵਿੱਚ ਕੀ ਹੈ? ਉਸ ਪੈਂਟਾਗੋਨ ਦੇ ਵਿੱਚ ਅਮਰੀਕਾ ਦੀਆਂ ਫੌਜੀ ਨੀਤੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਅਤੇ ਮੇਰੀ ਨਜ਼ਰ ਦੇ ਵਿੱਚ 18ਵੀਂ ਸਦੀ 'ਚ ਸਿੱਖਾਂ ਦਾ ਪੈਂਟਾਗੋਨ ਨੇ ਇਹ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ, ਜਿਹੜੀਆਂ ਉਸ ਸਮੇਂ ਦੇ ਵਿੱਚ ਸਾਰੀਆਂ ਹੀ 18ਵੀਂ ਸਦੀ ਦੇ ਜੰਗ ਕਿਵੇਂ ਲੜਨੀ ਹੈ ਉਹਦੀਆਂ ਨੀਤੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹ ਕਿੰਨਾ ਵੱਡਾ ਕੇਂਦਰ ਹੈ! ਅਨੰਦਪੁਰ ਸਾਹਿਬ ਤੋਂ ਬਾਅਦ ਸਾਡੇ ਜਥੇਬੰਦਕ ਢਾਂਚੇ ਦੀ ਘਾੜ ਤੇ ਇੱਥੇ ਹੋਈ ਹੈ ਗੁਰੂ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ। ਅੰਮ੍ਰਿਤ ਛਕਾਇਆ ਗਿਆ, ਅਰਨੈਸ ਟਰੰਪ ਨੂੰ ਪੜ੍ਹ ਕੇ ਵੇਖ ਲਓ, ਕਹਿੰਦਾ ਹੈ ਕਿ ਦਮਦਮਾ ਸਾਹਿਬ ਜਿਸਨੂੰ ਉਸ ਸਮੇਂ ਸਾਬੋ ਕੀ ਤਲਵੰਡੀ ਕਿਹਾ ਜਾਂਦਾ ਸੀ ਉਹਦੇ ਵਿੱਚ ਕਰੀਬ 125,000 ਲੋਕਾਂ ਨੇ ਖੰਡੇ ਬਾਟੇ ਦੀ ਪਾਹੁਲ ਲਈ ਅਤੇ ਅੰਮ੍ਰਿਤਧਾਰੀ ਬਣੇ, ਜਿਨ੍ਹਾਂ ਦੇ ਵਿੱਚ ਕੁਝ ਇਸ ਇਲਾਕੇ ਦੇ ਹਾਕਮਾਂ ਦੇ ਸਤਾਏ ਹੋਏ ਮੁਸਲਮਾਨ ਲੋਕ ਵੀ ਸਨ। ਇਹ ਗੱਲ ਤਾਂ ਇਹ। ਦੂਸਰੀ ਗੱਲ, ਸਭ ਤੋਂ ਵੱਡੀ ਗੱਲ, ਅਕੈਡਮਿਕ ਸੈਂਟਰ, ਜਿੰਨੇ ਵੀ ਉਹਨਾਂ ਸਮਿਆਂ ਦੇ ਵਿੱਚ ਗ੍ਰੰਥਾਂ ਦੇ ਉਤਾਰੇ ਹੋਏ ਅਤੇ ਤਖਤਾਂ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਭੇਜੇ ਗਏ, ਉਹਨਾਂ ਸਾਰਿਆਂ ਦਾ ਕਾਰਜ ਇੱਥੇ ਹੋਇਆ। ਇੱਥੋਂ ਤੱਕ ਇਤਿਹਾਸ ਨੂੰ ਪੜ੍ਹ ਕੇ ਵੇਖੋ, ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਕ ਬੀੜ ਜਿਹੜੀ ਹੈ ਉਹ ਪਰਸ਼ੀਅਨ ਦੇ ਵਿੱਚ ਵੀ ਤਿਆਰ ਕੀਤੀ ਸੀ, ਜਿਹੜੀ ਅੱਜ ਕਿੱਥੇ ਹੈ ਸਾਨੂੰ ਨਹੀਂ ਪਤਾ। ਅਗਲੀ ਗੱਲ 'ਤੇ ਆ ਜਾਈਏ, ਇੱਥੋਂ ਦਾ ਜਿਹੜਾ ਇਮਾਰਤ ਹੈ ਉਸ ਇਮਾਰਤੀ ਢਾਂਚੇ ਦੀ ਉਸ ਸਮੇਂ ਤਾਮੀਰ ਇਸ ਤਰ੍ਹਾਂ ਦੀ ਕੀਤੀ ਗਈ ਜੋ ਮੈਂ ਉਸ ਸਮੇਂ ਦੇ ਪੁਰਾਤਨ ਸਰੋਤਾਂ 'ਚ ਪੜ੍ਹਿਆ। ਇੱਥੇ ਆਲੇ ਦੁਆਲੇ ਰੱਖਿਆ ਦੇ ਵਾਸਤੇ ਬੁਰਜ ਬਣਾਏ ਗਏ, 40 ਬੰਦੂਕਾਂ, 7 ਤੋਪਾਂ ਅਤੇ ਜੰਬੂਰੇ ਜਿਹੜੇ ਆ ਉਹ ਇੱਥੇ ਇੱਕ ਮੌਕੇ ਦੇ ਉੱਪਰ ਫਿੱਟ ਕਰਕੇ ਚਲਾਏ ਜਾ ਸਕਦੇ ਸੀ। ਮੈਨੂੰ ਪਤਾ ਨਹੀਂ, ਸਿੰਘ ਸਾਹਿਬ ਨੂੰ ਪਤਾ ਹੋਊਗਾ ਸ਼ਾਇਦ ਅਜੇ ਵੀ ਹੈ ਜਾਂ ਨਹੀਂ, ਕਿ ਇੱਕ ਬੁਰਜ ਦੇ ਵਿੱਚੋਂ ਇੱਕ ਰਸਤਾ ਸਰੋਵਰ ਵੱਲ ਜਾਇਆ ਕਰਦਾ ਸੀ ਅੰਦਰ ਅੰਦਰ। ਪਤਾ ਨਹੀਂ ਹੁਣ ਹੈ ਕਿ ਨਹੀਂ, ਪਰ ਉਸ ਸਮੇਂ ਦੇ ਸਰੋਤ ਸਾਨੂੰ ਦੱਸਦੇ ਨੇ ਕਿ ਇਹ ਜਿਹੜੀ ਇਮਾਰਤ ਹੈ ਉਸ ਸਮੇਂ ਦੀ ਜੰਗ ਦੀ ਯੁੱਧ ਨੀਤੀ ਦਾ ਇੱਕ ਕਮਾਲ ਸੀ। ਤੀਸਰੀ ਗੱਲ, ਚਾਹੇ ਛੋਟਾ ਘੱਲੂਘਰ ਹੈ ਚਾਹੇ ਵੱਡਾ ਘੱਲੂਘਰ ਹੈ, ਸਿੰਘ ਫੱਟੜ ਹੋਏ, ਜਿੰਨੇ ਵੀ ਸਿੰਘ ਫੱਟੜ ਹੁੰਦੇ ਨੇ ਉਹ ਸਾਰੇ ਇੱਥੇ ਆਉਂਦੇ ਨੇ, ਇੱਥੇ ਹੀ ਉਹਨਾਂ ਦਾ ਇਲਾਜ ਹੁੰਦਾ ਅਤੇ ਇੱਥੇ ਹੀ ਦੁਬਾਰਾ ਜੰਗ ਦੇ ਵਾਸਤੇ ਤਿਆਰ ਕਰਕੇ ਭੇਜੇ ਜਾਂਦੇ ਨੇ ਅਤੇ ਬਹੁਤ ਸਾਰੇ ਸ਼ਸਤਰਾਂ ਦੀ ਜਿਹੜੀ ਤਾਮੀਰ ਹੈ ਇਸ ਜਗ੍ਹਾ 'ਤੇ ਹੁੰਦੀ ਹੈ। ਹੁਣ ਤੁਸੀਂ ਵੇਖੋ ਇਹਦੀ ਅਹਿਮੀਅਤ ਕੀ ਹੈ। ਇਹਦੀ ਅਹਿਮੀਅਤ ਹੈ ਕਿ ਵਿੱਦਿਅਕ ਕੇਂਦਰ ਹੈ, ਇਹਦੀ ਅਹਿਮੀਅਤ ਹੈ ਕਿ ਸਿੱਖਾਂ ਦਾ ਸਿਹਤ ਕੇਂਦਰ ਹੈ, ਇਹਦੀ ਅਹਿਮੀਅਤ ਹੈ ਕਿ ਇੱਥੇ ਜੰਗ ਦੀ ਨੀਤੀ ਤਿਆਰ ਕੀਤੀ ਜਾ ਰਹੀ, ਇਹ ਅਹਿਮੀਅਤ ਹੈ ਕਿ ਅਕੈਡਮਿਕ ਤੌਰ 'ਤੇ ਸਾਰਾ ਕੰਮ ਇੱਥੇ ਹੋ ਰਿਹਾ, ਅਤੇ ਸਭ ਤੋਂ ਵੱਡੀ ਅਹਿਮੀਅਤ ਪਤਾ ਕੀ ਹੈ ਕਿ ਜਿਸ ਸ਼ਹੀਦ ਦੇ ਸਥਾਨ ਦੇ ਉੱਪਰ ਜੁੜੇ ਹੈ ਉਸ ਸ਼ਹੀਦ ਦੇ ਨਾਮ ਦੇ ਨਾਲ ਸ਼ਹੀਦ ਸ਼ਬਦ ਜਿਉਂਦਿਆਂ ਹੀ ਲੱਗ ਗਿਆ ਜਦੋਂ ਉਹ ਮਿਸਲ ਸ਼ਹੀਦਾਂ ਦਾ ਮੁਖੀ ਬਣ ਗਿਆ। ਇਹ ਸਭ ਤੋਂ ਵੱਡੀ ਅਹਿਮੀਅਤ।
ਸ਼ਹੀਦ ਦੇ ਨਾਮ ਦੇ ਨਾਲ ਜਿਉਂਦਿਆਂ ਹੀ ਸ਼ਹੀਦ ਸ਼ਬਦ ਲੱਗ ਗਿਆ। ਜਦੋਂ ਗੱਲ ਹੁੰਦੀ ਸੀ ਕਿਹਾ ਜਾਂਦਾ ਸੀ ਮਿਸਲ ਸ਼ਹੀਦਾਂ। ਇਹ ਸਭ ਤੋਂ ਅਹਿਮ ਗੱਲ। ਬਾਬਾ ਦੀਪ ਸਿੰਘ ਜੀ ਜਿਹੜਾ ਇਸ ਇਲਾਕੇ ਦੇ ਵਿੱਚ ਰਹੇ, ਇਹ ਕੇਵਲ ਅਤੇ ਕੇਵਲ ਇੱਥੇ ਵਿਸ਼ਰਾਮ ਹੀ ਨਹੀਂ ਕੀਤਾ, ਉਹਨਾਂ ਦੀ ਮਿਹਨਤ ਬੜੀ ਸਖ਼ਤ ਸੀ। ਬਾਬਾ ਸੁੱਧਾ ਸਿੰਘ ਜੀ ਨਾਲ ਸੀ ਉਮਰ 94 ਸਾਲ ਦੇ ਕਰੀਬ ਜਦੋਂ ਸ਼ਹੀਦ ਹੁੰਦੇ ਨੇ। ਉਹਦੇ ਤੋਂ ਇਲਾਵਾ ਸਭ ਤੋਂ ਅਹਿਮ ਗੱਲ, ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਅਨੰਦਪੁਰ ਸਾਹਿਬ ਦੇ ਜਿਹੜੇ ਧਾਰਮਿਕ ਅਸਥਾਨ ਨੇ, ਜਿਨ੍ਹਾਂ 'ਚ ਗੁਰਦੁਆਰਾ ਸੀਸਗੰਜ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਗੁਰੂ ਕੇ ਮਹਿਲ ਬੀਬੀ ਜੀਤੋ ਜੀ ਦਾ ਸੰਸਕਾਰ ਕੀਤਾ ਗਿਆ, ਜਿਹੜੇ ਇਹ ਅਹਿਮ ਸਾਡੇ ਅਸਥਾਨ ਸੀ, ਉਹਨਾਂ ਦੀ ਸੇਵਾ ਦਿੱਤੀ ਸੀ ਗੁਰਬਖਸ਼ ਦਾਸ ਉਦਾਸੀ ਨੂੰ। ਅਤੇ ਜਦੋਂ ਬਾਬਾ ਦੀਪ ਸਿੰਘ ਹੁਣਾਂ ਦੇ ਕੋਲ ਇਸ ਸਾਰੇ ਪ੍ਰਬੰਧ ਦੀ ਜ਼ਿੰਮੇਵਾਰੀ ਆਈ ਅਤੇ ਉਹਨਾਂ ਨੇ ਸਰਦਾਰ ਗੁਰਬਖਸ਼ ਸਿੰਘ ਲੀਲ, ਜਿਹੜੇ ਬਾਅਦ ਦੇ ਵਿੱਚ ਜਹਾਨ ਖਾਨ ਦੀਆਂ ਫੌਜਾਂ ਦੇ ਨਾਲ ਲੜ ਕੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਅਨੰਦਪੁਰ ਸਾਹਿਬ ਭੇਜਿਆ ਅਤੇ ਅਨੰਦਪੁਰ ਸਾਹਿਬ ਦਾ ਦੁਬਾਰਾ ਪ੍ਰਬੰਧਕੀ ਢਾਂਚਾ ਉਸੇ ਤਰ੍ਹਾਂ ਦੇ ਨਾਲ ਤਿਆਰ ਕੀਤਾ ਗਿਆ। ਹੁਣ ਇਸ ਤਖਤ ਦਾ ਅਤੇ ਦਰਬਾਰ ਸਾਹਿਬ ਦਾ ਸੰਬੰਧ, ਜਦੋਂ ਸਿੰਘਾਂ ਨੇ ਨਾਦਰ ਸ਼ਾਹ ਅਤੇ ਹੋਰ ਲੁਟੇਰਿਆਂ ਨੂੰ ਲੁੱਟਿਆ ਅਤੇ ਉਹਦੀ ਲੁੱਟ ਦੇ ਵਿੱਚੋਂ ਜਿਹੜਾ ਲੁੱਟਿਆ ਹੋਇਆ ਮਾਲ ਸਾਡੇ ਹੱਥਾਂ ਦੇ ਵਿੱਚ ਆਇਆ ਅਤੇ ਭਾਈ ਮਨੀ ਸਿੰਘ ਦੇ ਰਾਹੀਂ ਉਹਨਾਂ ਸਮਿਆਂ ਦੇ ਵਿੱਚ 1 ਲੱਖ ਰੁਪਈਆ ਇੱਥੋਂ ਦੀ ਤਾਮੀਰ ਦੇ ਵਾਸਤੇ ਭੇਜਿਆ ਗਿਆ। ਅਸੀਂ ਆਪਣਾ ਇੱਕ ਕੇਂਦਰ ਉਸਾਰਨਾ ਸੀ। ਅੱਜ ਵੱਖਰੀ ਗੱਲ ਹੈ, ਕੇਂਦਰ ਬਹੁਤ ਨੇ, ਕਿਸੇ ਵੀ ਕੇਂਦਰ ਦੇ ਵਿੱਚ ਚਿੰਤਾ ਪੈਦਾ ਨਹੀਂ ਹੋ ਰਹੀ। ਉਦੋਂ ਸਾਡੇ ਕੋਲ 1 ਸੀ ਅਤੇ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਦੇ ਨਾਲ ਲੜ ਰਹੇ ਸੀ। ਇੱਥੇ ਇੱਕ ਮੈਂ ਅੰਗਰੇਜ਼ ਵਿਦਵਾਨ ਪੜ੍ਹਿਆ, ਇੱਥੇ ਇੱਕ ਨੀਤੀ ਤਿਆਰ ਕੀਤੀ ਜਾਂਦੀ ਸੀ ਜਿਸ ਨੂੰ ਕਿਹਾ ਜਾਂਦਾ ਬ੍ਰਿਟਸ ਕ੍ਰੈਕ ਸਟ੍ਰੈਟਜੀ। ਨੀਤੀ ਬੜੀ ਅਹਿਮ ਸੀ, ਅੰਗਰੇਜ਼ਾਂ ਨੂੰ ਉਹਦੀ ਹੁਣ ਸਮਝ ਆਈ ਹੈ। ਉਹ ਸਮਝ ਇਹ ਹੈ ਕਿ ਦੁਸ਼ਮਣ ਦੇ ਉੱਪਰ ਸਿਖਾਇਆ ਜਾਂਦਾ ਸੀ, ਇੱਥੇ ਦੁਸ਼ਮਣ ਦੇ ਉੱਪਰ ਜਦੋਂ ਹਮਲਾ ਕਰਨਾ ਤੁਹਾਡੀ ਝਪਟ ਜਿਹੜੀ ਹੈ ਬਾਜ ਵਰਗੀ ਚਾਹੀਦੀ ਹੈ, ਕਿਉਂਕਿ ਤੁਹਾਡੀ ਗਿਣਤੀ ਥੋੜ੍ਹੀ ਹੈ, ਪਰ ਤੁਸੀਂ ਦੋ ਸ਼ਬਦ ਹੱਲਾ ਅਤੇ ਹਰਨ, ਹੱਲਾ ਹੈ ਅਟੈਕ ਕਰਨਾ, ਹਰਨ ਹੈ ਡਿਫੈਂਸ ਦੇ ਵਾਸਤੇ ਪਿੱਛੇ ਹਟ ਜਾਣਾ, ਤੁਸੀਂ ਇਹ ਦੋ ਸ਼ਬਦ ਇਸ ਤਰ੍ਹਾਂ ਵਰਤਣੇ ਨੇ ਕਿ ਦੁਸ਼ਮਣ ਹਮੇਸ਼ਾ ਮਾਨਸਿਕ ਦਬਾਅ ਦੇ ਵਿੱਚ ਰਹੇ ਅਤੇ ਜਦੋਂ ਹਮਲਾ ਕਰਨਾ ਹੈ ਉਦੋਂ ਤਲਵਾਰ ਇਸ ਤਰ੍ਹਾਂ ਵਾਹੁਣੀ ਹੈ ਕਿ ਦੁਸ਼ਮਣ ਸਰੀਰਕ ਦਬਾਅ ਦੇ ਵਿੱਚ ਰਹੇ। ਇਹ ਦੋ ਗੱਲਾਂ ਇੱਥੇ ਸਿਖਾਈਆਂ ਜਾਂਦੀਆਂ ਸੀ। ਇਹਨੂੰ ਅੱਜ ਦੇ ਸਮੇਂ ਦੇ ਵਿੱਚ ਬਲੈਟਸ ਕ੍ਰੈਕ ਸਟ੍ਰੈਟਜੀ ਕਿਹਾ ਜਾਂਦਾ ਹੈ, ਕਿਉਂਕਿ ਸਿੱਖਾਂ ਨੇ ਇਹਨੂੰ ਪੰਜਾਬੀ ਦੇ 'ਚ ਨਾਮ ਦਿੱਤਾ ਡੇਢ ਫੱਟ ਦੀ ਜੰਗ। ਪੰਥ ਪ੍ਰਕਾਸ਼ ਨੂੰ ਪੜ੍ਹ ਕੇ ਲਿਖੀ ਡੇਢ ਫੱਟ ਦੀ ਜੰਗ। ਅਸੀਂ ਸਰ ਸਾਡਾ ਪੰਜਾਬੀ ਦਾ ਮੁਹਾਵਰਾ ਹੈ ਜੀ, 2.5 ਫੱਟ ਦੀ ਲੜਾਈ ਹੁੰਦੀ ਹੈ। ਉਹ 2.5 ਫੱਟ ਦੀ ਲੜਾਈ ਕੀ ਹੁੰਦੀ ਹੈ? ਪਹਿਲਾ ਫੱਟ, ਮਾਫ਼ੀ ਮੰਗ ਲਓ, ਮੈਂ ਸਿੰਘ ਸਾਹਿਬ ਤੋਂ ਡਰਦਾ ਜੀ, ਮੈਂ ਨਹੀਂ ਤੁਹਾਡੇ ਦਾ ਲੜਨਾ, ਮਾਫ਼ੀ ਮੰਗ ਲਈ। ਦੂਜੀ, ਲੜਦੇ ਹਾਂ ਯਾਰ ਵੇਖੀ ਜਾਓ ਕੀ ਹੋਊਗਾ, ਜਾਂ ਇਹ ਨਹੀਂ ਜਾਂ ਮੈਂ ਨਹੀਂ, ਉਹ ਅੱਧਾ ਫੱਟ ਹੈ। ਅਤੇ ਤੀਜਾ ਫੱਟ ਹੈ ਭੱਜ ਹੀ ਜਾਵਾਂ ਯਾਰ, ਮੈਂ ਸਾਹਮਣੇ ਨਹੀਂ ਜਾਣਾ। ਇਹ 2.5 ਫੱਟ ਹੁੰਦੇ ਨੇ, ਇੱਕ ਅੱਧਾ ਫੱਟ ਅਤੇ 2 ਪੂਰੇ। ਪਰ ਵੱਡੇ ਘੱਲੂਘਾਰੇ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਰਦਾਰ ਚੜ੍ਹ ਸਿੰਘ ਨੂੰ ਕਹਿੰਦਾ, ਜਦੋਂ ਸਰਦਾਰ ਸੁੱਖਾ ਸਿੰਘ ਦੀ ਲੱਤ ਨੂੰ ਗੋਲਾ ਲੱਗ ਚੁੱਕਾ ਹੈ, ਕਹਿੰਦਾ ਅੱਜ ਦੀ ਜੰਗ 1.5 ਫੱਟ ਦੀ ਹੋਵੇਗੀ। 1.5 ਫੱਟ ਦਾ ਕਹਿਣ ਤੋਂ ਮਤਲਬ ਕਿ ਦੁਸ਼ਮਣ ਦੇ ਉੱਪਰ ਬਹਾਦਰੀ ਨਾਲ ਹਮਲਾ ਕਰਨਾ, ਪਰ ਹਮਲਾ ਕਰਨ ਦਾ ਨਿਸ਼ਾਨਾ ਕੇਵਲ ਮਰਨਾ ਨਹੀਂ ਹੈ, ਬਚ ਕੇ ਵੀ ਨਿਕਲਣਾ, ਸਾਡੀ ਗਿਣਤੀ ਘੱਟ ਹੈ। 1.5 ਫੱਟ ਦੀ ਲੜਾਈ। ਇਹ ਪੰਥ ਪ੍ਰਕਾਸ਼ ਨੂੰ ਪੜ੍ਹ ਕੇ ਵੇਖਿਓ, ਇਹ ਛੋਟੇ ਘੱਲੂਘਾਰੇ ਦੇ ਦੌਰਾਨ ਅੱਧੀ ਰਾਤ ਨੂੰ ਇਹ ਜਿਹੜੀ ਜੰਗ ਦੀ ਨੀਤੀ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਪੰਥ ਦੇ ਸਿੰਘਾਂ ਦੇ ਸਾਹਮਣੇ ਪੇਸ਼ ਕੀਤੀ, ਪ੍ਰਵਾਨਿਆ ਗਿਆ, ਔਰ ਅਸੀਂ ਸਾਰੀ 18ਵੀਂ ਸਦੀ ਦੇ ਵਿੱਚ ਇਸੇ ਹੀ ਨੀਤੀ ਨੂੰ ਵਰਤਿਆ।
ਕਿ ਅਸੀਂ ਹਮਲਾ ਕਰਦੇ ਸੀ, ਪਰ ਸਾਡੀ ਕੋਸ਼ਿਸ਼ ਹੁੰਦੀ ਸੀ ਕਿ ਦੁਸ਼ਮਣ ਦਾ ਜਾਨੀ ਨੁਕਸਾਨ ਵੱਧ ਹੋਵੇ ਅਤੇ ਸਾਡਾ ਜਾਨੀ ਨੁਕਸਾਨ ਘੱਟ ਹੋਵੇ, ਕਿਉਂਕਿ ਸਾਡੀ ਗਿਣਤੀ ਘੱਟ ਹੈ ਅਤੇ ਸਾਡਾ ਨਿਸ਼ਾਨਾ ਜੰਗ ਕਰਕੇ ਉਸ ਜਗ੍ਹਾ ਤੋਂ ਹਰਨ ਹੋਣਾ ਸੀ। ਇਸੇ ਕਰਕੇ ਦੋ ਸ਼ਬਦ ਵਰਤੇ ਜਾਂਦੇ ਸੀ, ਹੱਲਾ ਅਤੇ ਹਰਨ, ਹੱਲਾ ਕਰਨਾ ਅਤੇ ਹਰਨ ਹੋ ਜਾਣਾ। ਇਹ ਸਾਡੀ ਡੇਢ ਫੱਟ ਦੀ ਨੀਤੀ ਦਾ ਅਹਿਮ ਅੰਗ ਸੀ 18ਵੀਂ ਸਦੀ ਦੇ ਵਿੱਚ। ਉਸ ਤੋਂ ਥੋੜ੍ਹਾ ਅੱਗੇ ਚੱਲੀਏ ਇਸ ਸਾਰੇ ਵਰਤਾਰੇ ਨੂੰ ਸਮਝਣ ਦੇ ਵਾਸਤੇ। ਬਾਬਾ ਦੀਪ ਸਿੰਘ ਜੀ ਹੋਣਾ ਨੇ ਇੱਥੇ ਸਿਹਤ, ਸਿੱਖਿਆ, ਸ਼ਸਤਰ, ਸਿਖਲਾਈ ਅਤੇ ਕੌਮ ਨੂੰ ਸਹਿਜ ਅਤੇ ਸੰਜਮ ਦਾ ਉਪਦੇਸ਼ ਦੇਣ ਤੋਂ ਇਲਾਵਾ ਬਹੁਤ ਸਾਰੀਆਂ ਜੰਗਾਂ ਵੀ ਲੜੀਆਂ। ਇੱਕ ਤਾਂ ਜਦੋਂ ਆਲਾ ਜੱਟ, ਮੈਂ ਆਲਾ ਜੱਟ ਇਸ ਕਰਕੇ ਕਹਿਣ ਲੱਗਾ ਕਿ ਉਦੋਂ ਬਾਬੇ ਆਲਾ ਸਿੰਘ ਨੇ ਜੇ ਖੰਡੇ ਬੱਟ ਦੀ ਪਹੁਲ ਨਹੀਂ ਸੀ ਲਈ ਅਤੇ ਉਸ ਨੂੰ ਜੰਗਨਾਮੇ ਦੇ ਵਿੱਚ ਕਾਜ਼ੀ ਨੂਰ ਮੁਹੰਮਦ ਆਲਾ ਜੱਟ ਹੀ ਲਿਖਦਾ। ਇੱਕ ਤਾਂ ਜਦੋਂ ਉਸ ਨੇ ਆਪਣੇ ਇਲਾਕੇ ਦਾ ਵਿਸਥਾਰ ਕਰਨ ਦੇ ਵਾਸਤੇ ਰਾਏ ਇਕੱਲੇ ਵਾਲੇ ਪਰਿਵਾਰ ਵਾਲੇ ਪਾਸੇ ਹਮਲਾ ਕੀਤਾ, ਜਦੋਂ ਉਹਦਾ ਬੇਟਾ ਉੱਥੇ ਸ਼ਾਇਦ ਰਾਏ ਮੁਹੰਮਦ ਜਾਂ ਪੋਤਰਾ ਰਾਏ ਅਲਿਆਸ ਸੀ, ਅਤੇ ਉਸ ਸਮੇਂ ਉਹਨੂੰ ਇੰਝ ਲੱਗਾ ਕਿ ਮੈਂ ਹੁਣ ਇਹਨਾਂ ਦੇ ਸਾਹਮਣੇ ਲੜ ਨਹੀਂ ਸਕਦਾ, ਸੁਨੇਹਾ ਇੱਥੇ ਪਹੁੰਚਿਆ ਅਤੇ ਬਾਬਾ ਦੀਪ ਸਿੰਘ ਜੀ ਇੱਥੋਂ ਸਿੰਘਾਂ ਦਾ ਉੱਥੇ ਪਹੁੰਚ। ਉਸ ਤੋਂ ਅਗਲੀ ਗੱਲ, ਬੜੇ ਦੋ ਅਹਿਮ ਵਰਤਾਰੇ ਇੱਥੇ ਵਾਪਰੇ ਨੇ। ਸ਼ਾਇਦ ਤੁਹਾਨੂੰ ਪਤਾ ਨਹੀਂ, ਇਤਿਹਾਸ 'ਚ ਤੁਸੀਂ ਜ਼ਰੂਰ ਪੜ੍ਹਿਆ ਹੋਵੇਗਾ, ਜ਼ਕਰੀਆ ਖਾਨ ਦੀ ਭੈਣ ਇਸ ਇਲਾਕੇ ਦੇ ਵਿੱਚ ਵਿਆਹੀ ਹੋਈ ਸੀ, ਇੱਥੋਂ 30 ਕਿਲੋਮੀਟਰ ਦੂਰ, ਅਤੇ ਉਹਦੇ ਜੀਜੇ ਦਾ ਨਾਮ ਜਿਹੜਾ ਸੀਗਾ ਉਹ ਉਸ ਸਮੇਂ ਸਾਡੇ ਇਤਿਹਾਸਕਾਰਾਂ ਨੇ ਗੁਫਾਰੂਦੀਨ ਲਿਖਿਆ। ਦੋ ਹਾਕਮ ਇੱਥੋਂ ਦੇ ਥੋੜ੍ਹੇ ਜ਼ਾਲਮ ਸੁਭਾਅ ਦੇ ਸੀ, ਇੱਕ ਨਸੀਰੂਦੀਨ, ਇੱਕ ਗੁਫਾਰੂਦੀਨ। ਇਤਿਹਾਸ ਦੇ ਵਿੱਚ ਬਾਬਾ ਦੀਪ ਸਿੰਘ ਦੇ ਨਾਲ ਉਹਨਾਂ ਦੀ ਵਾਰਤਾਲਾਪ ਅਤੇ ਜੰਗ ਦੀਆਂ ਦੋ ਗੱਲਾਂ ਸਾਨੂੰ ਸਾਹਮਣੇ ਆਉਂਦੀਆਂ। ਪਹਿਲੀ ਗੱਲ ਤਾਂ ਇਸੇ ਤਰ੍ਹਾਂ ਦੀਵਾਨ ਲੱਗਾ ਹੋਇਆ, ਸਿੰਘ ਬੈਠੇ, ਗੁਰੂ ਦੀ ਹਜ਼ੂਰੀ 'ਚ ਬਾਬਾ ਦੀਪ ਸਿੰਘ ਬੈਠੇ ਨੇ, ਬੜੀ ਸ਼ਾਂਤੀ ਦੇ ਨਾਲ ਸ਼ਬਦ ਦੀ ਕਥਾ ਹੋ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਕਥਾ ਹੋਇਆ ਕਰਦੀ ਸੀ, ਬੜੀ ਸ਼ਾਂਤੀ ਦੇ ਨਾਲ ਕਥਾ ਹੋ ਰਹੀ ਹੈ ਅਤੇ ਇੱਕ ਰੋ ਕੇ ਆ ਰਹੀ ਬੀਬੀ ਨੇ ਅਤੇ ਉਸ ਦੇ ਪਤੀ ਨੇ ਸਾਰੀ ਸ਼ਾਂਤੀ ਨੂੰ ਭੰਗ ਕਰ ਦਿੱਤਾ। ਰੋਂਦੀ ਹੋਈ ਗੁਰੂ ਦੇ ਦਰਬਾਰ 'ਚ ਆ ਡਿੱਗੀ, ਕਹਿੰਦੀ ਮੇਰੀ ਬੇਟੀ, ਦੋ ਬੇਟੀਆਂ ਨੂੰ ਨਸੀਰੂਦੀਨ ਚੁੱਕ ਕੇ ਲੈ ਗਿਆ। ਬਾਬਾ ਜੀ ਨੇ ਉਸੇ ਵੇਲੇ ਸੰਤੋਖਿਆ ਗੁਰੂ ਪਾਤਸ਼ਾਹ ਦਾ ਸਰੂਪ, ਕਥਾ ਕੀਤੀ ਸਮਾਪਤ, ਉਸੇ ਵੇਲੇ ਸਿੰਘਾਂ ਨੂੰ ਕੀਤਾ ਤਿਆਰ, ਨਸੀਰੂ ਸਿੰਘ ਦੇ ਘਰ 'ਤੇ, ਨਸੀਰੂਦੀਨ ਦੇ ਘਰ 'ਤੇ। ਜਦੋਂ ਨਸੀਰੂਦੀਨ ਨੂੰ ਪਤਾ ਲੱਗਾ ਬਾਬਾ ਦੀਪ ਸਿੰਘ ਜੀ ਚੜ੍ਹ ਕੇ ਆ ਰਹੇ ਨੇ, ਕੋਠੇ 'ਤੇ ਚੜ੍ਹ ਗਿਆ, ਹੱਥ ਖੜ੍ਹੇ ਕਰਕੇ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਮੈਨੂੰ ਬਖਸ਼ ਲਓ। ਉਹ ਕੋਠੇ 'ਤੇ ਚੜ੍ਹ ਕੇ ਇਹ ਕਹਿ ਰਿਹਾ ਮੇਰਾ ਕੋਈ ਕਸੂਰ ਨਹੀਂ, ਮੈਨੂੰ ਬਖਸ਼ ਲਓ, ਅਤੇ ਥੱਲੇ ਦਰਵਾਜ਼ੇ 'ਤੇ ਖੜ੍ਹੀ ਉਹਦੀ ਘਰਵਾਲੀ ਕਹਿ ਰਹੀ ਹੈ ਬਾਬਾ ਜੀ ਮੈਨੂੰ ਆਪਣੀ ਬੇਟੀ ਬਣਾ ਲਓ, ਸਾਡਾ ਕੋਈ ਕਸੂਰ ਨਹੀਂ। ਕਸੂਰ ਨਿਕਲਿਆ ਵੀ ਨਹੀਂ। ਕਾਰਨ ਇਹ ਸੀ ਕਿ ਨਸੀਰੂਦੀਨ ਨੂੰ ਪਤਾ ਹੀ ਨਹੀਂ ਕਿ ਕਦੋਂ ਉਹਦੇ ਇੱਕ ਫੌਜਦਾਰ ਨੇ ਇਹ ਕਾਰਨਾਮਾ ਜਾਂ ਇਹ ਕਰਤੂਤ ਕਰ ਦਿੱਤੀ, ਅਤੇ ਨਸੀਰੂਦੀਨ ਨੂੰ ਜਦੋਂ ਪਤਾ ਲੱਗਾ ਉਹਨੇ ਉਸ ਵੇਲੇ ਆਪਣੇ ਫੌਜਦਾਰ ਅਤੇ ਸਿਪਾਹੀਆਂ ਨੂੰ ਸਜ਼ਾ ਵੀ ਦਿੱਤੀ ਅਤੇ ਉਹਨਾਂ ਲੜਕੀਆਂ ਨੂੰ ਆਪਣੇ ਘਰ 'ਚ ਬੜੇ ਪਿਆਰ ਦੇ ਨਾਲ ਰੱਖਿਆ, ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਜੀ ਨੇ ਉਸ ਦੇ ਘਰ 'ਚੋਂ ਲਿਆ ਕੇ ਉਸ ਕਰਮਚੰਦ ਬ੍ਰਾਹਮਣ ਨੂੰ ਸੌਂਪਿਆ, ਦੂਜਾ ਹਰੀਦਾਸ ਬ੍ਰਾਹਮਣ। ਹਰੀਦਾਸ ਬ੍ਰਾਹਮਣ ਦੀ ਬੇਟੀ ਲਕਸ਼ਮੀ, ਜਿਹਨੂੰ ਚੁੱਕ ਕੇ ਲੈ ਗਿਆ ਜ਼ਕਰੀਆ ਖਾਨ ਦਾ ਜੀਜ਼ਾ ਗੁਫਾਰੂਦੀਨ। ਬਾਬਾ ਦੀਪ ਸਿੰਘ ਜੀ ਨੇ ਸੁਨੇਹਾ ਭੇਜਿਆ ਇਸ ਇਲਾਕੇ ਦੇ ਵਿੱਚ ਇਹ ਕੁਕਰਮ ਨਹੀਂ ਕਰਨ ਦਿੱਤਾ ਜਾਵੇਗਾ। ਉਹਨੇ ਕਿਹਾ ਸ਼ਾਂਤ ਹੋ ਕੇ ਭਗਤੀ ਕਰੋ, ਤੁਸੀਂ ਸਾਡੇ ਨਾਲ ਤਲਵਾਰਬਾਜ਼ੀ ਨਹੀਂ ਕਰ ਸਕਦੇ। ਬਾਬਾ ਦੀਪ ਸਿੰਘ ਨੇ ਕਿਹਾ ਤੈਨੂੰ ਤਾਂ ਸ਼ਾਇਦ ਇਕੱਲੀ ਤਲਵਾਰਬਾਜ਼ੀ ਆਉਂਦੀ ਹੋਵੇਗੀ, ਪਰ ਜਿਹੜੀ ਸ਼ਕਤੀ ਭਗਤੀ 'ਚੋਂ ਪੈਦਾ ਹੁੰਦੀ ਹੈ ਨਾ, ਉਹ ਤੇਰੇ ਵਰਗੇ ਕਈ ਤਲਵਾਰਬਾਜ਼ਾਂ ਨੂੰ ਜ਼ਮੀਨ 'ਤੇ ਸੁੱਟ ਸਕਦੀ ਹੈ। ਦੀਪ ਸਿੰਘ ਆ ਰਿਹਾ, ਬਾਬਾ ਦੀਪ ਸਿੰਘ ਗਏ, ਤੇਗ ਦੇ ਨਾਲ ਤੇਗ ਖੜਗੀ, ਮੈਦਾਨੇ ਜੰਗ ਦੇ ਵਿੱਚ ਟਿਕ ਨਾ ਸਕਿਆ ਅਤੇ ਉਸ ਹਰੀਦਾਸ ਬ੍ਰਾਹਮਣ ਦੀ ਬੇਟੀ ਨੂੰ ਲਿਆ ਕੇ ਵੀ ਉਸਦੇ ਪਰਿਵਾਰ ਨੂੰ ਸੌਂਪਿਆ। ਸੋ ਬਾਬਾ ਦੀਪ ਸਿੰਘ ਹੁਣਾਂ ਨੇ ਜਿੰਨੇ
ਇਲਾਕੇ ਵਿੱਚ ਵਿਲੱਖਣ ਕਾਰਜ ਕੀਤੇ ਨੇ ਉਹਨਾਂ ਦੀ ਅਹਿਮੀਅਤ ਜਿਹੜੀ ਬਹੁਤ ਵੱਡੀ ਅਤੇ ਸਭ ਤੋਂ ਵੱਡੀ ਗੱਲ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਕੌਮੀਅਤ ਨੂੰ ਜਿਹੜੀ ਘੱਟ ਗਿਣਤੀ ਦੇ ਵਿੱਚ ਹੋਵੇ, ਜਿਹਦਾ ਕਤਲੇਆਮ ਹੋ ਰਿਹਾ ਹੋਵੇ ਅਤੇ ਜਿਹਦੇ ਉੱਪਰ ਵਿਦੇਸ਼ੀ ਹਮਲਾਵਰ ਤੋਂ ਲੈ ਕੇ ਦੇਸੀ ਹਮਲਾਵਰ ਸਾਰੇ ਹੀ ਉਹਦੇ ਉੱਤੇ ਹਮਲਾਵਰ ਜ਼ੁਲਮ ਕਰਨ ਦੇ ਵਾਸਤੇ ਤਿਆਰ ਹੋਣ, ਉਸ ਕੌਮ ਨੂੰ ਨਵਾਬੀ ਦੀ ਪੇਸ਼ਕਸ਼ ਉਦੋਂ ਹੋਵੇ ਜਦੋਂ ਉਸ ਕੌਮ ਦੇ ਬਾਰੇ 1710 ਤੋਂ ਲੈ ਕੇ 1716 ਤੱਕ 4 ਵਾਰੀ ਫਤਵੇ ਜਾਰੀ ਹੋ ਚੁੱਕੇ ਹੋਣ, ਨਾਨਕ ਪ੍ਰਸਤਾਂ ਵਾ ਬੇਅੰਤ ਬਾ ਕਤਲ ਸਾਨੰਦ, ਜਿੱਥੇ ਵੀ ਗੁਰੂ ਨਾਨਕ ਨੂੰ ਮੰਨਣ ਵਾਲਾ ਸਿੱਖ ਮਿਲਦਾ ਸਿਰ ਵੱਢ ਕੇ ਲਿਆਓ। ਹੁਣ ਉਹ ਕੌਮ 1716 ਦੇ ਵਿੱਚ ਤਾਂ ਐਲਾਨ ਕੀਤਾ ਜਾਵੇ ਖਤਮ ਕਰ ਦਿੱਤੇ ਨੇ ਅਤੇ 1733 ਨੂੰ ਉਹਨਾਂ ਦੀ ਨਵਾਬੀ ਦੀ ਪੇਸ਼ਕਸ਼ ਹੋ ਜੇ। ਜਦੋਂ ਨਵਾਬੀ ਦੀ ਪੇਸ਼ਕਸ਼ ਹੋਈ, ਨਵਾਬੀ ਲੈ ਕੇ ਜੰਬਰ ਪਿੰਡ ਦੇ ਰਹਿਣ ਵਾਲੇ ਸਰਦਾਰ ਸ਼ਬੇਕ ਸਿੰਘ, ਜਿਨ੍ਹਾਂ ਦਾ ਪਰਿਵਾਰ ਜਿਹੜਾ ਰਾਏ ਭਾਗੂ ਦੇ ਸਮੇਂ ਤੀਸਰੇ ਪਾਤਸ਼ਾਹ ਦੇ ਸਮੇਂ ਸਿੱਖੀ 'ਚ ਆਇਆ ਸੀ, ਨਵਾਬੀ ਇੱਕ ਤਸ਼ਤਰੀ ਦੇ ਵਿੱਚ ਪਰਵਾਨਾ ਰੱਖਿਆ ਹੋਇਆ। ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਕਿਹਾ ਕਿ ਮੈਂ ਉਹ ਪਰਵਾਨਾ ਵੇਖਿਆ ਸੀ, ਮੈਂ ਉਹ ਪਰਵਾਨਾ ਲਿਆ ਵੀ, ਅਤੇ ਉਹ ਪਰਵਾਨਾ ਅੱਜ ਮੈਨੂੰ ਕੋਈ ਲੱਖਾਂ ਰੁਪਈਏ ਵੀ ਦੇਵੇ ਤਾਂ ਮੈਂ ਦੇ ਨਹੀਂ ਸਕਦਾ, ਮੇਰੀ ਕੌਮ ਦੀ ਅਮਾਨਤ ਹੈ, ਅੱਜ ਕਿੱਥੇ ਹੈ ਨਹੀਂ ਪਤਾ ਸਾਨੂੰ। ਕਰਮ ਸਿੰਘ ਹਿਸਟੋਰੀਅਨ ਨੇ ਉਸਦਾ ਜ਼ਿਕਰ ਕੀਤਾ। ਅਗਲੀ ਗੱਲ ਜੀ, ਉਹ ਪਰਵਾਨਾ ਉਹਦੇ ਵਿੱਚ 1,00,000 ਸਾਲਾਨਾ ਨਜ਼ਰਾਨਾ, ਉਹ ਤੋਂ ਇਲਾਵਾ ਕੰਗਨਪੁਰ, ਚਬਾਲ ਅਤੇ ਦੀਪਾਲਪੁਰ ਇਹਨਾਂ ਤਿੰਨ ਇਲਾਕਿਆਂ ਦੀ ਜ਼ਗੀਰ, ਕੰਗਣਾਂ ਦੀ ਜੋੜੀ, ਇੱਕ ਸ਼ਮਸ਼ੀਰ, ਇੱਕ ਸਿਰਪਾਓ, ਇੱਕ ਸੋਨੇ ਦੀ ਮਾਲਾ ਲੈ ਕੇ ਪਹੁੰਚੇ ਨੇ ਸਰਦਾਰ ਸ਼ਬੇਕ ਸਿੰਘ ਜੀ। ਹੁਣ ਉੱਥੇ ਤਿੰਨ ਚੀਜ਼ਾਂ ਨੇ ਸਿੰਘ ਸਾਹਿਬ, ਤਿੰਨ ਚੀਜ਼ਾਂ ਨੇ ਉੱਥੇ। ਇੱਕ ਤਾਂ ਹੈ ਕੌਮ ਸਰਦਾਰ ਤਾਰਾ ਸਿੰਘ, ਜਿਨ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਕੌਮ ਦੀ ਇੰਨੀ ਸੁਚੱਜੀ ਅਤੇ ਸੁਗੜ ਅਗਵਾਈ ਕੀਤੀ ਕਿ ਅਸੀਂ 16 ਸਾਲਾਂ ਦੇ ਵਿੱਚ ਹਕੂਮਤ ਨੂੰ ਝੁਕਾ ਕੇ ਨਵਾਬੀ ਦੇਣ ਦੇ ਵਾਸਤੇ ਮਜਬੂਰ ਕਰਨ ਦੇ ਵਾਸਤੇ ਅਸੀਂ ਕਾਮਯਾਬ ਹੋ ਗਏ, ਬਾਬਾ ਦਰਬਾਰਾ ਸਿੰਘ ਕੌਮ ਦਾ ਲੀਡਰ। ਦੂਸਰੇ ਉੱਥੇ ਬੈਠੇ ਨੇ ਪੰਜ ਪਿਆਰੇ ਸਾਹਿਬਾਨ, ਇਸੇ ਤਰ੍ਹਾਂ ਗੁਰੂ ਦੀ ਹਜ਼ੂਰੀ 'ਚ। ਉਹਨਾਂ 'ਚ ਕੌਣ ਨੇ? ਸਭ ਤੋਂ ਅੱਗੇ ਇੱਥੋਂ ਦੇ ਬਾਬਾ ਦੀਪ ਸਿੰਘ ਸ਼ਹੀਦ, ਉਸ ਤੋਂ ਬਾਅਦ ਬਾਬਾ ਕਰਮ ਸਿੰਘ ਸ਼ਹੀਦ, ਉਹਦੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਪੜਦਾਦਾ ਸਰਦਾਰ ਬੁੱਧ ਸਿੰਘ ਜੀ, ਉਸ ਤੋਂ ਅੱਗੇ ਬੈਠੇ ਨੇ ਸਰਦਾਰ ਹਰੀ ਸਿੰਘ ਭੰਗੀ ਪੰਜਵੜ ਦੇ ਰਹਿਣ ਵਾਲੇ, ਅਤੇ ਉਹ ਤੋਂ ਅੱਗੇ ਬੈਠੇ ਨੇ ਸਰਦਾਰ ਜੱਸਾ ਸਿੰਘ ਰਾਮਗੜੀਆ। ਇਸੇ ਤਰ੍ਹਾਂ ਦੀਵਾਨ ਲੱਗਾ ਹੋਇਆ, ਲੱਗੇ ਹੋਏ ਦੀਵਾਨ ਦੇ ਵਿੱਚ ਸਰਦਾਰ ਸ਼ਬੇਕ ਸਿੰਘ ਸਭ ਤੋਂ ਪਹਿਲਾਂ ਕੌਮ ਦੇ ਜਥੇਦਾਰ ਨੂੰ ਉਸ ਨਵਾਬੀ ਦੀ ਗੱਲ ਕਰਦੇ, ਅਤੇ ਹੁਣ ਕੌਮ ਦੇ ਜਥੇਦਾਰ ਦਾ ਜਵਾਬ। ਕੌਮ ਦੇ ਜਥੇਦਾਰ ਦੇ ਕੋਲ ਨੂੰ ਦੋ ਪੱਖ ਨੇ ਸੋਚਣ ਦੇ, ਉਹਨੇ ਧਾਰਮਿਕ ਤੌਰ 'ਤੇ ਵੀ ਸੋਚਣਾ ਅਤੇ ਰਾਜਨੀਤਿਕ ਤੌਰ 'ਤੇ ਵੀ ਸੋਚਣਾ, ਦੋ ਪੱਖ ਨੇ। ਜਦੋਂ ਉਹ ਨਵਾਬੀ ਅੱਗੇ ਰੱਖੀ ਜਾਂਦੀ ਹੈ ਅਤੇ ਉਸ ਵੇਲੇ ਕੌਮ ਦੇ ਜਥੇਦਾਰ ਦਾ ਜਵਾਬ ਪਤਾ ਕੀ ਹੈ? ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ। ਸ਼ਬੇਕ ਸਿੰਘ ਜੀ, ਨਵਾਬੀ 'ਤੇ ਗੱਲ ਨਹੀਂ ਮੁੱਕਣੀ, ਸਾਡਾ ਦਾਵਾ ਪਾਤਸ਼ਾਹੀ ਹੈ, ਇਹ ਗੁਰੂ ਨੇ ਦਿੱਤਾ। ਕਿਉਂ? ਕਿਉਂਕਿ ਗੁਰੂ ਦਾ ਜਿਹੜਾ ਰੂਹਾਨੀ ਸਰੂਪ ਹੈ, ਉਹਦੀ ਜਿਹੜੀ ਬਣਤਰ ਹੈ, ਉਹ ਇੰਪੀਰੀਅਲਿਜ਼ਮ ਦੀ ਹੈ। ਜਿਸ ਦਰਬਾਰ 'ਚ ਬੈਠੇ ਉਹ ਹੈ ਕਿ ਵੱਡਾ ਤੇਰਾ ਦਰਬਾਰ, ਸੱਚਾ ਤੁੱਧ ਸਿਰ ਸ਼ਾਹ ਨਿਹਚਲ ਚਵਰ ਸ਼ਾਹ, ਇਹ ਜਿੱਦੀਆਂ ਵੀ ਨਿਸ਼ਾਨੀਆਂ ਨੇ, ਇਹ ਤਾਂ ਇੰਪੀਰੀਅਲਿਜ਼ਮ ਦੀਆਂ ਨੇ, ਬਾਦਸ਼ਾਹ ਦੀਆਂ ਨੇ, ਦੁਨੀਆਂ ਦੇ ਕਿਸੇ ਧਰਮ 'ਚ ਹੁੰਦੀਆਂ ਹੀ ਨਹੀਂ। ਤਖ਼ਤ ਹੋਵੇ, ਛਤਰ ਹੋਵੇ, ਚੰਦੋਵਾ ਹੋਵੇ, ਚੌਰ ਸਾਹਿਬ ਹੋ ਰਿਹਾ ਹੋਵੇ, ਦਰਬਾਰ ਲੱਗਾ ਹੋਵੇ, ਗੁਰੂ ਇਸ ਤਰ੍ਹਾਂ ਬੈਠਾ ਹੋਵੇ, ਇਹ ਸਾਰੀਆਂ ਨਿਸ਼ਾਨੀਆਂ ਬਾਦਸ਼ਾਹ ਦੀਆਂ। ਪਰ ਉੱਚਾ ਧਰਮ ਹੈ, ਗੱਲ ਰੂਹਾਨੀਅਤ ਦੀ ਹੋ ਰਹੀ ਹੈ।
ਉਹ ਕਹਿੰਦੇ ਨੇ ਕਿ ਇਸ ਰੂਹਾਨੀ ਦਰਬਾਰ ਦੇ ਵਿੱਚ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ। ਕਹਿੰਦੇ ਸਾਡੇ ਵਾਸਤੇ ਤਾਂ ਦੋਵੇਂ ਸੰਕਲਪ ਖੁੱਲ੍ਹੇ ਨੇ, ਜਿਉਂਦੇ ਰਵਾਂਗੇ ਪੰਜਾਬ ਤੇ ਪਾਤਸ਼ਾਹੀ ਦਾਵਾ ਕਾਇਮ ਕਰਾਂਗੇ, ਜੇ ਪਾਤਸ਼ਾਹੀ ਦਾਅਵੇ ਲਈ ਲੜਦੇ ਸ਼ਹੀਦ ਹੋ ਗਏ ਗੁਰੂ ਦੀ ਗੋਦ ਚਲ ਗਏ ਤਾਂ ਵੀ ਪਾਤਸ਼ਾਹੀ। ਸਰਦਾਰ ਸ਼ਬੇਕ ਸਿੰਘ ਨਾਰਾਜ਼ ਜੇ ਹੋ ਗਏ ਅਤੇ ਉਹੀ ਜਿਹੜੀ ਨਵਾਬੀ ਹੈ ਪੰਜ ਪਿਆਰੇ ਸਾਹਿਬਾਨ ਦੇ ਅੱਗੇ ਲਿਆ ਰੱਖੀ। ਹੁਣ ਪੰਜ ਪਿਆਰੇ ਸਾਹਿਬਾਨ ਆਪਸ 'ਚ ਸਲਾਹ ਕਰਦੇ ਨੇ, ਇਹ ਮਸ਼ਵਰਾ ਦੋ ਵਾਰੀ ਹੋਇਆ, ਮੈਂ ਤੁਹਾਨੂੰ ਦੋਵੇਂ ਵਾਰੀ ਇਤਿਹਾਸ ਦੱਸਣਾ। ਪੰਜ ਪਿਆਰੇ ਆਪਸ 'ਚ ਸਲਾਹ ਕਰਦੇ ਨੇ ਅਤੇ ਸਲਾਹ ਕਰਨ ਤੋਂ ਬਾਅਦ ਜਵਾਬ ਪਤਾ ਕੀ ਦਿੰਦੇ ਨੇ, ਕਹਿੰਦੇ ਪਾਤਸ਼ਾਹੀ ਛੱਡ ਕਿਮ ਲਿਵੇ ਨਵਾਬੀ, ਇੱਤ ਉੱਤ ਕਿਮ ਹਮ ਕਰੇ ਖਰਾਬੀ। ਇੱਤ ਕੁੱਤ ਹੈ ਲੋਕ ਅਤੇ ਪਰਲੋਕ। ਪੰਜ ਪਿਆਰਿਆਂ ਦਾ ਜਿਹੜਾ ਅਹੁਦਾ ਗੁਰੂ ਨੇ ਬਖਸ਼ਿਸ਼ ਕਰ ਦਿੱਤਾ ਅਤੇ ਜਿਸ ਅਹੁਦੇ ਦੇ ਵਿੱਚ ਗੁਰੂ ਨੇ ਬਖਸ਼ਿਸ਼ ਪਾ ਦਿੱਤੀ ਕਿ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਉਹ ਤਾਂ ਬਾਦਸ਼ਾਹੀ ਨੂੰ ਪੈਰਾਂ ਦੇ ਵਿੱਚ ਸਮਝਦਾ, ਉਹ ਨਵਾਬੀ ਨੂੰ ਪ੍ਰਵਾਨ ਕਿਵੇਂ ਕਰ ਸਕਦਾ। ਇਹ ਸਾਡੇ ਪੰਜ ਪਿਆਰਿਆਂ ਦਾ ਜਵਾਬ। ਉਸ ਤੋਂ ਬਾਅਦ ਫਿਰ ਸਭ ਤੋਂ ਵੱਡਾ ਫੈਸਲਾ ਗੁਰੂ ਸਾਹਿਬ ਦਾ ਹੁਕਮ, ਹੁਕਮ ਆ ਗਿਆ ਟਹਿਲ ਮਹਿਲ ਤਾਂ ਕੋ ਮਿਲੇ ਜਾ ਕੋ ਸਾਧ ਕਿਰਪਾਲ। ਅਤੇ ਸੰਗਤ ਦੇ ਵਿੱਚ ਟਹਿਲ ਕਰਕੇ ਆ ਰਿਹਾ, ਹਯਾਤ ਖਾਨ ਦੇ ਨਾਲ ਲੜ ਕੇ ਆਇਆ, ਮੱਥੇ ਦੇ ਵਿੱਚ ਫੱਟ ਹੈ, ਖੱਬੇ ਹੱਥ 'ਤੇ ਫੱਟ ਹੈ, ਪੱਖੇ ਦੀ ਸੇਵਾ ਕਰ ਰਿਹਾ, ਕਾਲੇ ਕਿਆਂ ਦਾ ਰਹਿਣ ਵਾਲਾ ਸਰਦਾਰ ਕਪੂਰ ਸਿੰਘ, ਜਿਸ ਦੀ ਝੋਲੀ 'ਚ ਨਵਾਬੀ ਪਾ ਦਿੱਤੀ ਗਈ। ਅਤੇ ਨਵਾਬੀ ਲੈਣ ਤੋਂ ਪਹਿਲਾਂ ਉਹ ਸਰਦਾਰ ਦੇ ਸ਼ਬਦ ਨੇ, ਨਵਾਬੀ ਪ੍ਰਵਾਨ ਤਾਂ ਕਰੂੰਗਾ, ਪਹਿਲੀ ਗੱਲ, ਪੰਜ ਪਿਆਰਿਆਂ ਦੇ ਪੈਰਾਂ ਨੂੰ ਛੁਹਾਈ ਜਾਵੇ ਗੁਰੂ ਦੀ ਹਜ਼ੂਰੀ 'ਚ, ਉਹਨੂੰ ਇਹ ਪਤਾ ਹੋਵੇ ਅਸੀਂ ਜੁੱਤੀ ਦੀ ਨੋਕ 'ਤੇ ਪ੍ਰਵਾਨ ਕੀਤੀ ਹੈ। ਦੂਜੀ ਗੱਲ, ਦਲ ਦੇ ਘੋੜਿਆਂ ਦੀ ਸੇਵਾ ਨਹੀਂ ਛੱਡੂੰਗਾ, ਸੰਗਤ ਦੇ ਵਿੱਚ ਪੱਖਾ ਝੱਲਣ ਦੀ ਸੇਵਾ ਨਹੀਂ ਛੱਡੂੰਗਾ, ਤਖ਼ਤ 'ਤੇ ਨਹੀਂ ਬੈਠੂੰਗਾ ਅਤੇ ਕਲਗੀ ਲਾ ਕੇ ਨਵਾਬ ਨਹੀਂ ਖਵਾਊਂਗਾ, ਫਿਰ ਇਸ ਅਹੁਦੇ ਨੂੰ ਪ੍ਰਵਾਨ ਕਰਦਾ। ਇਹ ਕੌਮ ਦੇ ਆਗੂ ਹੁੰਦੇ ਸੀ, ਅੱਜ ਤਾਂ ਨਿੱਕੀਆਂ ਨਿੱਕੀਆਂ ਪ੍ਰਧਾਨਗੀਆਂ ਦੇ ਪਿੱਛੇ ਪਤਾ ਨਹੀਂ ਕੀ ਦਾ ਕੀ ਕੁਛ ਹੋ ਜਾਂਦਾ, ਇੱਥੇ ਨਵਾਬੀ ਮਿਲ ਰਹੀ ਹੈ। ਹੁਣ ਇਹ ਜਦੋਂ ਨਵਾਬੀ ਮਿਲੀ ਤਾਂ ਫਿਰ ਬਾਬਾ ਦੀਪ ਸਿੰਘ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਕੀਤਾ, ਕਹਿੰਦੇ ਹੁਣ ਇਹ ਨਵਾਬੀ ਰਾਜਨੀਤਿਕ ਪ੍ਰਾਪਤੀ ਹੈ, ਇਹਦੇ 'ਚ ਧਾਰਮਿਕ ਪ੍ਰਾਪਤੀ ਕੀ ਹੋਣੀ ਚਾਹੀਦੀ। ਉਹ ਪੰਜ ਸਿੰਘ ਸਾਹਿਬਾਨ ਫਿਰ ਇਕੱਠੇ ਹੋਏ ਨੇ, ਫਿਰ ਮਸ਼ਵਰਾ ਕੀਤਾ ਸਿੰਘ ਸਾਹਿਬ। ਉਸ ਮਸ਼ਵਰੇ 'ਚ ਇਹ ਗੱਲ ਨਿਕਲੀ ਕਿ ਸਭ ਤੋਂ ਅਹਿਮ ਗੱਲ ਆ ਸੀ ਦਰਬਾਰ ਸਾਹਿਬ ਦੇ ਪ੍ਰਬੰਧ ਨੂੰ ਸੁਧਾਰਨਾ ਹੈ। ਸੇਵਾ ਬੇਸ਼ੱਕ ਦਰਬਾਰ ਸਾਹਿਬ ਦੀ ਉਸ ਵੇਲੇ ਭਾਈ ਮਨੀ ਸਿੰਘ ਕੋਲ ਸੀ, ਸ਼ਹਾਦਤ ਨਹੀਂ ਸੀ, 1733 ਦੀ ਗੱਲ ਹੈ। ਉਸ ਤੋਂ ਬਾਅਦ ਜਿੰਨੇ ਵੀ ਪ੍ਰਬੰਧ ਦੀ ਸੇਵਾ ਹੈ ਸਰਦਾਰ ਦਰਬਾਰਾ ਸਿੰਘ ਨੂੰ ਦਿੱਤੀ ਗਈ, ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਹੈ ਨਵਾਬ ਕਪੂਰ ਸਿੰਘ ਨੂੰ ਦਿੱਤੀ ਗਈ, ਦਰਬਾਰ ਸਾਹਿਬ ਦੀ ਰੱਖਿਆ ਦੇ ਵਾਸਤੇ ਹਥਿਆਰ ਬਣਾਉਣ ਦੀ ਜ਼ਿੰਮੇਵਾਰੀ ਜੱਸਾ ਸਿੰਘ ਆਲੂਵਾਲੀਆ ਨੂੰ ਦਿੱਤੀ ਗਈ। ਇਹਦੇ ਤੋਂ ਇਲਾਵਾ ਦਰਬਾਰ ਸਾਹਿਬ ਦੇ 'ਚ ਆਈਆਂ ਸੰਗਤਾਂ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਸਰਦਾਰ ਗੁਰਬਖਸ਼ ਸਿੰਘ ਨੂੰ ਦਿੱਤੀ ਗਈ। ਉਹ ਸਰਦਾਰ ਗੁਰਬਖਸ਼ ਸਿੰਘ ਨੇ ਅਨੰਦਪੁਰ ਸਾਹਿਬ ਵੀ ਜ਼ਿੰਮੇਵਾਰੀ ਨਿਭਾਈ ਅਤੇ ਦਰਬਾਰ ਸਾਹਿਬ ਵੀ ਐਸੀ ਜ਼ਿੰਮੇਵਾਰੀ ਨਿਭਾਈ ਕਿ ਜਦੋਂ ਜਹਾਨ ਖਾਨ ਨੇ 30,000 ਫੌਜ ਦੇ ਨਾਲ ਦਰਬਾਰ ਸਾਹਿਬ ਦੇ ਉੱਪਰ ਹਮਲਾ, ਅਬਦਾਲੀ ਦੇ ਕਹਿਣ ਦੇ ਉੱਪਰ, ਉਹ 30 ਸਿੰਘਾਂ ਦੇ ਨਾਲ ਲੜ ਕੇ ਸ਼ਹੀਦ ਹੋਇਆ। ਅਤੇ ਸ਼ਹੀਦ ਹੋਣ ਤੋਂ ਪਹਿਲਾਂ ਉਹਦੇ ਸ਼ਬਦ ਬੜੇ ਪਿਆਰੇ ਨੇ, ਪਾਤਸ਼ਾਹ ਪੰਥ ਜੋ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ, ਪੰਥ ਜੋ ਰਹਾ ਤੋ ਗ੍ਰੰਥ ਕੀ ਕਹੇਗੀ ਨਾਥ। ਸੋ ਇਹ ਜਿਹੜਾ ਗ੍ਰੰਥ ਅਤੇ ਪੰਥ ਦਾ ਰਿਸ਼ਤਾ ਹੈ, ਇਹ ਇੱਕ ਐਸਾ ਰਿਸ਼ਤਾ ਜਿਹੜਾ ਜੋਗ ਅਤੇ ਜੁਗਤ ਦੇ ਅਨੁਸਾਰ ਪ੍ਰਗਟ ਹੁੰਦਾ ਹੈ, ਇਸੇ ਕਰਕੇ ਰਹਿੰਦੀ ਦੁਨੀਆ ਤੱਕ ਪੰਥ ਅਤੇ ਗ੍ਰੰਥ ਦਾ ਪ੍ਰਗਟ ਦਿਵਸ ਤਾਂ ਮਨਾਇਆ ਜਾ ਸਕਦਾ, ਕਦੀ ਜੋਤੀ ਜੋਤ ਦਿਹਾੜਾ ਨਹੀਂ ਮਨਾਇਆ ਜਾ ਸਕਦਾ, ਕਿਉਂਕਿ ਪੰਥ ਜੁਗਤ ਹੈ, ਗ੍ਰੰਥ ਜੋਤ ਹੈ। ਪੰਥ ਅਤੇ ਜਿਹੜਾ ਗ੍ਰੰਥ ਹੈ, ਇਹਨਾਂ ਦਾ ਰਿਸ਼ਤਾ ਜਿਹੜਾ ਆਪਸ 'ਚ ਇੰਨੀ ਅਹਿਮੀਅਤ ਰੱਖਦਾ। ਸੋ ਉਸ ਸਮੇਂ ਬਾਬਾ ਦੀਪ ਸਿੰਘ ਨੇ ਉਸ ਪ੍ਰਬੰਧ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਕੀਤੇ, ਉਹਦੇ ਤੋਂ ਬਾਅਦ ਉਹ ਫਿਰ ਇੱਥੇ ਆ ਗਏ।
ਇੱਥੇ ਆ ਕੇ ਜਿਹੜੀ ਪਹਿਲੀ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੀ ਗੱਲ ਹੁੰਦੀ ਹੈ। ਵਕਤ ਮੇਰਾ ਸਮਾਪਤ ਹੋ ਗਿਆ ਜੀ, ਮੈਂ ਜ਼ਿਆਦਾ ਲੈ ਕੇ ਸਮਾਪਤੀ ਕਰਾਂ ਜੀ। ਸੋ ਇੱਥੇ ਅਸੀਂ ਸਮਾਪਤੀ ਕਰਦੇ ਹਾਂ, ਕਿਉਂਕਿ ਅਬਦਾਲੀ ਦੇ ਹਮਲਿਆਂ ਦੀ, ਬਾਬਾ ਦੀਪ ਸਿੰਘ ਨੇ ਸਭ ਤੋਂ ਪਹਿਲਾਂ ਅਬਦਾਲੀ ਦੇ ਹਮਲੇ ਦੇ ਉੱਪਰ ਸ਼ੁਰੂਆਤ ਕੀਤੀ ਜਦੋਂ 25,000 ਊਠਾਂ ਦੇ ਉੱਪਰ ਖਜ਼ਾਨਾ ਲੈ ਕੇ ਜਾ ਰਿਹਾ ਸੀ ਅੰਬਾਲੇ ਪਿਪਲੀ ਅਤੇ ਸ਼ਾਹਪੁਰ ਮਾਰਕੰਡੇ ਦੇ ਇਲਾਕੇ ਦੇ ਵਿੱਚ। ਇਤਿਹਾਸ ਦੇ ਸਾਡੇ ਉਹਨਾਂ ਸਰੋਤਾਂ ਵਿੱਚ ਬਹੁਤ ਕੁਝ ਪਿਆ। ਉਹਦੇ ਤੋਂ ਬਾਅਦ ਸਰਦਾਰ ਤਰਲੋਕ ਸਿੰਘ ਹੋਣਾ ਦਾ ਇੱਥੇ ਖਬਰ ਲੈ ਕੇ ਆਉਣਾ, ਬਾਬਾ ਦੀਪ ਸਿੰਘ ਹੋਣਾ ਦਾ ਉੱਥੇ ਦਰਬਾਰ ਸਾਹਿਬ ਜਾਣਾ, ਅਤੇ ਇਤਿਹਾਸ ਦੀ ਇੱਕ ਵਿਲੱਖਣ ਜੰਗ ਜਿਹਦੇ ਬਾਰੇ ਤਹਿਮਾਸ ਨਾਮੇ ਦਾ ਲੇਖਕ, ਤਹਿਮਾਸ ਪਖਾ ਜਿਸਦਾ ਜਿਹੜਾ ਕਹਿ ਸਕਦੇ ਹੋ ਤਖੱਲਸ ਮਸਕੀਨ ਹੈ, ਉਹ ਆਪਣੀ ਜਿਹੜੀ ਫਾਰਸੀ ਦੀ ਕਿਤਾਬ 'ਚ ਇਸ ਜੰਗ ਦਾ ਜ਼ਿਕਰ ਕਰਦਾ, ਜਿਹੜਾ ਮੈਂ ਕਰਨਾ ਸੀ। ਬੜਾ ਅਹਿਮ ਹੈ ਕਿ ਕਿਸ ਤਰ੍ਹਾਂ ਦੇ ਨਾਲ ਦੋ ਦੋ ਜਰਨੈਲ ਦਵੰਦ ਯੁੱਧ ਲੜ ਰਹੇ ਨੇ, ਇੱਕ ਬੰਨੇ ਬਾਬਾ ਦੀਪ ਸਿੰਘ ਦੇ ਸਾਹਮਣੇ ਤਿੰਨ ਨੇ ਯਕੂਬ ਖਾਨ, ਬੁਲੰਦ ਖਾਨ ਅਤੇ ਸ਼ਾਹਜਮਾਲ, ਦੂਜੇ ਬੰਨੇ ਬਾਬਾ ਸੁੱਧਾ ਸਿੰਘ ਦੇ ਸਾਹਮਣੇ ਹੈ ਮੀਰ ਖਾਨ, ਤੀਜੇ ਬੰਨੇ ਬਲਵੰਤ ਸਿੰਘ ਦੇ ਸਾਹਮਣੇ ਹੈ ਰੁਸਤਮ ਖਾਨ ਅਤੇ ਜ਼ਬਰਦਸਤ ਖਾਨ। ਇਹ ਜੰਗ ਕਿਵੇਂ ਹੁੰਦੀ ਹੈ, ਬੜਾ ਵਿਲੱਖਣ ਇਤਿਹਾਸ ਦੀ ਪਰ ਵਕਤ ਇਜਾਜ਼ਤ ਨਹੀਂ ਦੇ ਰਿਹਾ। ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸੰਤ, ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।